जस टीवी देख रहे हो तुसीं, मैं केपी सिंह टू द पॉइंट में तुहाडा सब का स्वागत करता। ट्रैक्टर परेड विच हिंसा हुई, लाल किले वाला एपीसोड होया, पुलिस वाले जख्मी हुए, किसान जख्मी हुए, शरारती अंसर है उन्हां दा की कुछ होया, पुलिस परचे दर्ज कर रही है, ये सब कुछ तुसीं देखिया। तुहानूं की नहीं दिखाया गया? तुहानूं वो नहीं दिखाया गया कि ये झंडा असल विच किहड़ा है जिहड़ा लाल किले ते लहराया गया? झंडे वाली साजिश दे पर्दे पिछे कौन है तुहानूं ये भी नहीं दस्या जा रहा। तुहानूं ये भी नहीं दस्या जा रहा कि ट्रैक्टर परेड दे विच ट्रैक्टरां दी गिनती किन्नी सी। तुहानूं ये भी नहीं दस्या जा रहा कि इस ट्रैक्टर परेड विच किसान आगूआं ने जाबते की पालना की जाती। तुहानूं ये भी नहीं दस्या जा रहा कि ट्रैक्टर परेड विच झाकियां भी निकलियां सीगियां। तुहानूं बहुत कुछ नहीं दस्या जा रहा। तुहानूं एक खबर होर इस तरीके नाल दसी जा रही है कि दो तड़े अलग हो गए है इस अंदोलन दे विचों। उन्हां तड़ियां दी भूमिका की है? VM सिंह हरी ते भानू ग्रुप, उस बारे तुहानूं नहीं दस्या जा रहा। तुहानूं सिर्फ ये दस्या जा रहा कि दो तड़े वख हो गए है। पर इस सब दे विचाले सियासत सिखर ते है। असी को सवाल पुछांगे कि परेड विच साजिश की खेड, कौन किन्ना पास कौन किन्ना फेल। परेड विच साजिश की खेड किन्ने रची, इस दे पिछे पिछे कौन है, किन्ने अपने है किन्ने बगाने है, पहला सुन लिए उस तो बाद चर्चा करा। कि कल साढ़े विचों जिहड़ियां ताकतां ने उहदे भावें दीप सिद्धू है या होर किसान जथेबंदी है, कि उन्होंने ये चार कानूनों की कोई परवाह की है? चार मंगां दी कि उन्होंने ये चारे मुद्दे जिहड़े साढ़े किसानां दी इन्ने महीनों की लड़ाई नाल जुड़े हुए सी, कि उहदी कोई परवाह की है उन्होंने? जे नहीं की तो साडा फर्ज बनता कि जेड़े बजुर्ग माता ते मातावां साडियां भैणां साडियां जेड़े पिछले असी 6-7 महीनों तो पंजाब च लड़ाई लड़ रहे हैं, फिर पूरे देश च लड़ाई लड़ रहे हैं, फिर उन्हां दा साडे नाल रिश्ता की है? जो गुरुद्वारे का निशान साहब लगाया गया, जो गुरुद्वारे पे बहुत शोभा देता है लेकिन लाल किले पे शोभा नहीं देता। लाल किले पे कोई किसी भी तरह का ध्वज लगे, किसी धर्म का ध्वज लगे, ये बात ठीक नहीं। लेकिन वो करने वाले कौन थे? दीप सिद्धू। दीप सिद्धू कौन है? दीप सिद्धू के बारे में कहा जाता है कुछ कलाकार हैं, बॉम्बे की इंडस्ट्री से जुड़े हुए हैं। इनकी प्रसिद्धि ये है कि जब सन्नी देओल बीजेपी के कैंडिडेट थे तो ये उनके राइट हैंड मैन थे। तब की चीजें तस्वीरें हैं और खुद प्रधानमंत्री नरेंद्र मोदी के साथ उनके घर 7 रेस कोर्स के अंदर खिंचाई हुई तस्वीर है। 7 रेस कोर्स में आम आदमी जा नहीं सकता। ओ कलंकत खुद होया, इतिहास किसी नु माफ नहीं करूंगा। आज जेड़े कुछ चैनल वेब चैनल जिन्ना च पैसा लगा, फलाना भाई होया अद्धी रात लाइव, 2 बजे लाइव होके आ क्या हो क्या, उन्हें पत्रकारों का भी इतिहास साफ करूंगा। ਤੁਸੀਂ ਇੱਕ ਸੜਕ ਨੂੰ ਮੁੱਦਾ ਬਣਾਇਆ ਕਿ ਇਹ ਸੜਕ ਤੇ ਜਾ ਰਹੇ, ਇਹ ਸੜਕ ਤੇ ਜਾ ਰਹੇ ਹੋ। ਮੁੱਦਾ 3 ਖੇਤੀ ਕਾਨੂੰਨ ਹੈ ਜਿਨ੍ਹਾਂ ਨੂੰ ਰੱਦ ਕਰਾਉਣਾ, ਜਿਹੜਾ ਸਾਡੀ ਹੋਣ ਤੇ ਹਮਲਾ। ਲਗਭਗ ਕਿਤਨੇ ਬੜੇ ਲੋਕ ਸਾਰੇ ਆਏ, ਉਨਮੇ ਸੇ ਜੋ ਕੁਛ ਸ਼ਰਾਰਤੀ ਤੱਤ ਕਿਸਾਨ ਮਜ਼ਦੂਰ ਅੰਦੋਲਨ ਕੋ ਬਦਨਾਮ ਕਰਨੇ ਕੇ ਲਈ ਉਸਮੇ ਸੇ ਘੁਸੇ, ਔਰ ਉਨ੍ਹੋਂਨੇ ਜੋ ਹਮਾਰਾ ਕਾਰਜਕ੍ਰਮ ਨਹੀਂ ਥਾ, ਨਾ ਤੋ ਲਾਲ ਕਿਲੇ ਕਾ ਕਾਰਜਕ੍ਰਮ ਥਾ, ਨਾ ਕੋ ਝੰਡਾ ਵਹਾਂ ਫਹਿਰਾਨੇ ਕਾ ਹਮਾਰਾ ਕਾਰਜਕ੍ਰਮ ਥਾ, और उसके बाद जो कुछ हुआ, चाहे हिंसा हुई चाहे झंडा फहराया गया, हम उसकी भर्त्सना करते हैं, हम उसके साथ साथ नहीं देने वाले। ये हमारा कार्यक्रम नहीं था। अब जो दीप सिद्धू है उसकी फोटो प्रधानमंत्री जी के साथ भी आ रही है, इसके बाद पहले भी पंजाब का मीडिया और हम बोलते रहे भी आदमी पर हमारे शक है। अब दीप सिद्धू जी किधर से गए लाल किले के पास? पंजाब के लोगों के सब तो बड़े गद्दार पन्नू और पंधेर ने दीप सिद्धू है, जेडे समाज विरोधी अंसर है, सारे तुसीं जानदे हो। जे इहो जे लोकां नूं सिर चढ़ाई जाओगे तां तुहानूं गुमराह करनगे ही ना। वड्डा सवाल इक्को पुछा जाएगा इस डिबेट दे विच, वड्डा सवाल असीं इह पुछांगे, ट्रैक्टर परेड नूं ट्रैक तों हटाउण वाली साजिश दे लीड एक्टर कौन कौन है? इस सवाल ते चर्चा होवेगी। पैनल साडा मौजूद हैगा, उहनां तुहाडा तारुफ करा रहे हां।
ਤੁਹਾਨੂੰ ਪਹਿਲਾਂ ਦੱਸਦਾ ਕਿਸੇ ਸਿਆਸੀ ਧਿਰ ਨੂੰ ਅਸੀਂ ਇਸ ਕਰਕੇ ਨਹੀਂ ਸੱਦਿਆ ਕਿਉਂਕਿ ਬੀਜੇਪੀ ਨੇ ਆਉਣ ਤੋਂ ਮਨਾ ਕੀਤਾ ਹੈ। ਕਹਿੰਦੇ ਪੰਜਾਬ ਵਿੱਚ ਚੋਣਾਂ ਅਤੇ ਉਹਨਾਂ ਚੋਣਾਂ ਦੀ ਅਸੀਂ ਤਿਆਰੀ ਕਰਨੀ ਹੈ, ਉਹਨਾਂ ਲਈ ਚੋਣਾਂ ਵੱਡਾ ਮੁੱਦਾ ਅਤੇ ਇਸ ਲਈ ਕਿਸੇ ਸਿਆਸੀ ਧਿਰ ਨੂੰ ਅਸੀਂ ਇਸ ਲਈ ਨਹੀਂ ਸੱਦਿਆ ਕਿਉਂਕਿ ਉਹਨਾਂ ਦੇ ਓਪੋਜਿਟ ਬੈਠਣ ਵਾਲਾ ਕੋਈ ਨਹੀਂ ਸੀਗਾ। ਰਾਜੀਵ ਗੁਦਾਰਾ ਸਵਰਾਜ ਇੰਡੀਆ ਹਰਿਆਣਾ ਦੇ ਇੰਚਾਰਜ ਆ, ਜੈ ਕਿਸਾਨ ਅੰਦੋਲਨ ਨਾਲ ਜੁੜੇ ਹੋਏ ਆ। ਅਵਿਨਾਸ਼ ਸਿੰਘ ਜੀ ਸੀਨੀਅਰ ਜਰਨਲਿਸਟ ਨੇ, ਦਿੱਲੀ ਤੋਂ ਸਾਡੇ ਨਾਲ ਮੌਜੂਦ ਹੈ। ਮਾਲਵਿੰਦਰ ਸਿੰਘ ਮਾਲੀ ਪੋਲੀਟੀਕਲ ਕਮੈਂਟੇਟਰ ਨੇ। ਬਿਨਾਂ ਵਕਤ ਗਵਾਏ ਮੈਂ ਚਰਚਾ ਸ਼ੁਰੂ ਕਰਦਾ, ਸਾਰੇ ਮਹਿਮਾਨਾਂ ਦਾ ਬਹੁਤ ਸਵਾਗਤ ਕਰਦਾ। ਸਭ ਤੋਂ ਪਹਿਲਾਂ ਸਵਾਲ ਰਾਜੀਵ ਗੁਦਾਰਾ, ਮੈਂ ਉੱਥੋਂ ਸ਼ੁਰੂ ਕਰੂੰਗਾ ਸਰ ਜਿੱਥੇ ਮੈਂ ਇਸ ਤੋਂ ਪਹਿਲਾਂ ਡਿਬੇਟ ਖਤਮ ਕੀਤੀ ਸੀਗੀ। ਮੈਂ ਡਿਬੇਟ ਇੱਥੇ ਖਤਮ ਕੀਤੀ ਸੀ। ਮੈਂ ਪੁੱਛਿਆ ਸੀਗਾ ਕਿ ਕਿਸਾਨ ਜਥੇਬੰਦੀਆਂ ਸਖ਼ਤ ਐਕਸ਼ਨ ਲੈਣਗੀਆਂ। ਹੁਣ ਕਿਸਾਨ ਜਥੇਬੰਦੀਆਂ ਨੇ ਸਿੱਧੇ ਲਫ਼ਜ਼ਾਂ ਵਿੱਚ ਇਹ ਦੱਸ ਦਿੱਤਾ ਕਿ ਆਪਣੇ ਕਿੰਨੇ ਗਦਾਰ ਹੈ ਅਤੇ ਬੇਗਾਨੇ ਤਾਂ ਹੈਗੇ। ਰਾਜੀਵ ਗੁਦਾਰਾ, ਹੁਣ ਇਸ ਅੰਦੋਲਨ 'ਤੇ ਕਿੰਨਾ ਅਸਰ ਪਵੇਗਾ ਇਸ ਸਾਰੇ ਘਟਨਾਕ੍ਰਮ ਤੋਂ ਬਾਅਦ? ਰਾਜੀਵ ਗੁਦਾਰਾ, ਉਹ ਘਟਨਾਕ੍ਰਮ ਬਾਰੇ ਜਿਹੜੇ ਲੋਕ ਇਸ ਅੰਦੋਲਨ ਦੇ ਵਿੱਚ ਸੀ ਉਹਨਾਂ ਨੂੰ ਬਿਲਕੁਲ ਪਹਿਚਾਣ ਸੀ ਕੌਣ ਕੀ ਕਰ ਰਿਹਾ, ਪਰ ਫਿਰ ਵੀ ਜਿਸ ਤਰ੍ਹਾਂ ਮੀਡੀਆ ਨੇ ਇੱਕ ਦਫ਼ਾ ਗੱਲਾਂ ਕੀਤੀਆਂ, ਜਿਵੇਂ ਮੀਡੀਆ ਨੇ ਚਲਾਇਆ ਕਿ ਕਿਸਾਨ ਜਥੇਬੰਦੀਆਂ ਨੇ ਆਹ ਕਰਤਾ ਉਹ ਕਰਤਾ, ਇਹਨਾਂ ਨੇ ਵਾਅਦਾ ਕੀਤਾ ਸੀ ਤੋੜਤਾ, ਹਿੰਸਾ ਹੋ ਗਈ, ਪੁਰਾਣਾ ਹੋ ਗਿਆ, ਇਹਨਾਂ ਨੇ ਲਾਲ ਕਿਲੇ ਝੰਡਾ ਫਹਿਰਾਤਾ, ਜਿਸ ਤਰ੍ਹਾਂ ਬਦਨਾਮ ਕਰਨ ਦੀ ਇੱਕ ਤਰ੍ਹਾਂ ਦੀ ਮੀਡੀਆ ਨੇ ਕੋਸ਼ਿਸ਼ ਕੀਤੀ, ਸਰਕਾਰ ਨੇ ਉਹੀ ਗੱਲ ਕੀਤੀ, ਇੱਥੋਂ ਤੱਕ ਕੀਤੀ ਕਿ ਲਗਾਤਾਰ ਇੱਕ ਇੱਕ ਐਂਕਰ ਡਿਬੇਟ ਦੇ ਵਿੱਚ ਪੰਜ ਮਿੰਟ ਲਗਾਤਾਰ ਜਜਮੈਂਟ ਦਿੰਦਾ ਰਿਹਾ ਤੇ ਉਹਨੇ ਇੱਕ ਵਾਰ ਵੀ ਕਿਤੇ ਸਵਾਲ ਨਹੀਂ ਪੁੱਛਿਆ ਕਿ ਦਿੱਲੀ ਸਰਕਾਰ ਦਾ ਕੀ, ਜਾਂ ਦਿੱਲੀ ਸਰਕਾਰ ਮਤਲਬ ਕੇਂਦਰ ਸਰਕਾਰ ਦਾ ਜਿਹੜੀ ਦਿੱਲੀ ਦੀ ਪੁਲਿਸ ਹੈ, ਹੋਮ ਮਿਨਿਸਟਰ ਦਾ ਕੀ, ਉਹਨਾਂ ਦੀ ਜ਼ਿੰਮੇਵਾਰੀ ਦਾ ਕੀ, ਇਹ ਸਵਾਲ ਵੀ ਨਹੀਂ ਪੁੱਛਿਆ। ਉਸ ਤੋਂ ਇੱਕ ਤਰ੍ਹਾਂ ਦਾ ਅਸਰ ਜ਼ਰੂਰ ਹੋਇਆ, ਪਰ ਮੈਨੂੰ ਲੱਗਦਾ ਸਵੇਰ ਤੋਂ ਜਿਸ ਤਰ੍ਹਾਂ ਗੱਲ ਚੱਲ ਰਹੀ ਹੈ, ਜਿਸ ਤਰ੍ਹਾਂ ਸਟੇਜ ਦੇ ਉੱਤੇ ਬੁਲਾਰੇ ਬੋਲੇ ਨੇ, ਉਹਨਾਂ ਨੇ ਗੱਲਾਂ ਬਹੁਤ ਸਾਫ਼ ਕੀਤੀਆਂ ਨੇ, ਤੇ ਕਿਸਾਨ ਅੰਦੋਲਨ ਦੇ ਵਿੱਚ ਕਿਸਾਨ ਜਿਹੜੇ ਨੇ, ਜਿਹੜੇ ਕਿਸਾਨ ਦੇ ਮੁੱਦੇ ਵਾਸਤੇ ਲੜ ਰਹੇ ਨੇ, ਉਹਨਾਂ ਉਹ ਆਪਦਾ ਜਜ਼ਬਾ ਫਿਰ ਬਹਾਲ ਕਰਕੇ ਫਿਰ ਡਟੇ ਨੇ ਤੇ ਡਟ ਕੇ ਇਸ ਅੰਦੋਲਨ ਨੂੰ ਲੜਨਗੇ, ਅੱਗੇ ਵਧੂਗਾ ਤੇ ਜਿੱਤ ਮਿਲ ਜਾਏਗਾ। ਰਾਜੀਵ ਗੁਦਾਰਾ, ਇੱਕ ਹੋਰ ਸੰਖੇਪ ਵਿੱਚ ਮੈਨੂੰ ਜਵਾਬ ਦੇ ਦਿਓ, ਜਿਸ ਤਰੀਕੇ ਨਾਲ ਰਾਜੇਵਾਲ ਹੋਰਾਂ ਨੇ ਨਾਮ ਲਿੱਤਾ ਮਿਸਟਰ ਪੰਨੂ ਦਾ, ਦੀਪ ਸਿੱਧੂ ਦਾ ਅਤੇ ਮਿਸਟਰ ਪੰਧੇਰ ਦਾ, ਉਹਨਾਂ ਨੂੰ ਗਦਾਰ ਸ਼ਬਦ ਵਰਤਿਆ ਰਾਜੀਵ ਗੁਦਾਰਾ, ਸਰ ਇਸ ਤੋਂ ਪਹਿਲਾਂ ਤੁਹਾਨੂੰ ਨਹੀਂ ਪਤਾ ਸੀ? ਦੇਖੋ, ਮੈਨੂੰ ਲੱਗਦਾ ਜਿਹੜੀ ਗੱਲ ਤੁਸੀਂ ਕਰ ਰਹੇ ਹੋ ਬਿਲਕੁਲ ਦੋ ਗੱਲਾਂ ਨੂੰ ਸਮਝ ਲੈਣਾ ਚਾਹੀਦਾ। ਜਿਹੜਾ ਦੀਪ ਸਿੱਧੂ ਦੀ ਗੱਲ ਹੈ, ਜਦੋਂ 4 ਅਕਤੂਬਰ ਨੂੰ ਦੀਪ ਸਿੱਧੂ ਸ਼ੰਭੂ ਬਾਰਡਰ ਤੇ ਬੈਠਿਆ ਸੀ, ਉਸ ਤੋਂ ਪਹਿਲਾਂ ਹੀ ਕਿਸਾਨ ਜਥੇਬੰਦੀਆਂ ਉਸ ਤੋਂ ਅੱਡ ਹੋ ਚੁੱਕੀਆਂ ਸੀ। ਕਿਸਾਨ ਜਥੇਬੰਦੀਆਂ ਨੇ ਉੱਥੇ ਦਿੱਲੀ ਸਿੰਘੂ ਬਾਰਡਰ ਤੇ ਜਾਣ ਤੋਂ ਬਾਅਦ ਵੀ ਕਦੇ ਉਹਨੂੰ ਸਟੇਜ ਤੇ ਆਉਣ ਨਹੀਂ ਦਿੱਤਾ, ਸਟੇਜ ਤੇ ਬੁਲਾਇਆ ਨਹੀਂ, ਕਦੇ ਵੀ ਉਹਨੂੰ ਸਪੇਸ ਨਹੀਂ ਦਿੱਤਾ, ਕਿਉਂਕਿ ਉਹ ਇਸੇ ਤਰ੍ਹਾਂ ਦੀ ਗੱਲ ਲਗਾਤਾਰ ਕਰ ਰਿਹਾ ਸੀ। ਇੱਕ ਗੱਲ, ਦੂਜਾ ਪੰਨੂ ਤੇ ਜਿਹੜੇ ਪੰਧੇਰ ਹੋਰੀ ਨੇ, ਇਹਨਾਂ ਨੇ ਪਰਸੋਂ ਇਹ ਕਿਹਾ ਕਿ ਅਸੀਂ ਤਾਂ ਰਿੰਗ ਰੋਡ ਤੇ ਹੀ ਜਾਵਾਂਗੇ, ਇਹਨਾਂ ਨੇ ਸਟੇਜ ਵੀ ਅੱਡ ਲਾਈ ਹੈ। ਇਹ ਵੀ ਯਾਦ ਰੱਖਣਾ ਚਾਹੀਦਾ ਕਿ ਜਦੋਂ ਸਿੰਘੂ ਬਾਰਡਰ ਤੇ ਪਹਿਲੀ ਵਾਰ ਕਿਸਾਨ ਪਹੁੰਚੇ, ਜਿੱਥੇ ਰੋਕ ਦਿੱਤਾ ਗਿਆ, ਬੈਰੀਕੇਡ ਲੱਗ ਗਏ, ਇਹਨਾਂ ਨੇ ਬੈਰੀਕੇਡ ਤੋਂ ਇੱਧਰ ਪਾਣੀਪਤ ਵੱਲ ਕਰਨਾਲ ਵੱਲ ਆਪਦਾ ਸਟੇਜ ਲਾ ਲਈ। ਉਸ ਤੋਂ ਕਈ ਦਿਨ ਬਾਅਦ ਪੰਨੂ ਤੇ ਪੰਧੇਰ ਦਾ ਗਰੁੱਪ ਪਹੁੰਚਿਆ ਉਸ ਬੈਰੀਕੇਡ ਤੇ, ਉਹ ਸਟੇਜ ਤੋਂ ਪਿਛਲੇ ਦਿੱਲੀ ਵੱਲ ਜਾ ਕੇ ਉਹਨਾਂ ਨੇ ਆਪਦੀ ਸਟੇਜ ਲਾਈ। ਉਸ ਤੋਂ ਬਾਅਦ ਪਰਸੋਂ ਉਹਨਾਂ ਨੇ ਕਿਹਾ ਅਸੀਂ ਤਾਂ ਦਿੱਲੀ ਵੱਲ ਜਾਵਾਂਗੇ, ਰਿੰਗ ਰੋਡ ਤੇ ਜਾਵਾਂਗੇ। ਉਹਨਾਂ ਨੇ ਜਿਹੜਾ ਟਾਈਮ ਜਾਣਾ ਸੀ ਉਸ ਤੋਂ ਪਹਿਲਾਂ ਹੀ ਬੈਰੀਕੇਡ ਹਟ ਗਏ, ਬੈਰੀਕੇਡ ਹਟਾ ਦਿੱਤੇ ਗਏ, ਜਿਸ ਤਰ੍ਹਾਂ ਰਾਹ ਖੋਲੇ ਗਏ। ਇਹ ਸਾਰੀ ਸੂਚਨਾਵਾਂ ਇੰਟੈਲੀਜੈਂਸ ਕੋਲ ਸੀ। ਇੰਟੈਲੀਜੈਂਸ ਕੋਲ ਕੀ, ਇਹ ਤਾਂ ਮੈਂ ਕਹਾਂਗਾ ਅਸੀਂ ਸਾਰੇ ਹੀ ਟੀਵੀ ਤੇ ਰਾਤ ਨੂੰ ਵੇਖ ਰਹੇ ਸੀ। ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ, ਪੁਲਿਸ ਨਾਲ ਇਸ ਦੌਰਾਨ ਗੱਲ ਹੋਈ, ਪੁਲਿਸ ਨੂੰ ਪਤਾ ਸੀ ਕਿ ਉਹ ਕਹਿ ਰਹੇ ਨੇ ਦੀਪ ਸਿੱਧੂ ਸਟੇਜ ਦੇ ਸਿੰਘੂ ਬਾਰਡਰ ਤੇ ਕਬਜ਼ਾ ਕਰਕੇ, ਰਾਤ ਨੂੰ ਵਰਚੁਅਲੀ ਕਬਜ਼ੇ ਵਾਲੀ ਗੱਲ ਸੀ ਤੇ ਰਾਤ ਨੂੰ ਇਹ ਗੱਲਾਂ ਬੋਲ ਰਿਹਾ ਸੀ, ਇਹ ਸਾਹਮਣੇ ਸੀ। ਜਿੱਥੋਂ ਤੱਕ ਰਹਿ ਗਈ ਜਥੇਬੰਦੀਆਂ ਨੂੰ ਪਤਾ ਸੀ ਜਾਂ ਨਹੀਂ, ਜਥੇਬੰਦੀਆਂ ਨੂੰ ਪਤਾ ਸੀ ਗੱਲਾਂ ਕਹਿ ਰਹੇ ਨੇ, ਪਰ ਇਹ ਗੱਲ ਸਾਰਜਨਿਕ ਸੀ, ਉਹਨਾਂ ਨੂੰ ਅਪੀਲ ਵੀ ਕਰ ਰਹੇ ਸੀ। ਅਰਜੀਵ ਗੁਦਾਰਾ ਸਾਹਿਬ, ਅਰਜੀਵ ਗੁਦਾਰਾ ਸਾਹਿਬ, ਬੜਾ ਸਧਾਰਨ ਸਵਾਲ ਹੈ ਸਰ। ਜਥੇਬੰਦੀਆਂ ਨੂੰ ਪਤਾ ਸਭ ਕੁਝ ਸੀ, ਉਹ ਇਸ ਲਈ ਕੋਈ ਕਾਰਵਾਈ ਨਹੀਂ ਕਰ ਸਕਦੇ ਸੀ ਕਿਉਂਕਿ ਉਹਨਾਂ ਪਿੱਛੇ ਲੋਕ ਵੀ ਹੈ ਜਿਨ੍ਹਾਂ ਨੂੰ ਗਦਾਰ ਦੱਸਿਆ ਜਾ ਰਿਹਾ, ਇਸ ਕਰਕੇ ਜਥੇਬੰਦੀਆਂ ਮਜਬੂਰ ਸੀ? ਅਰਜੀਵ ਗੁਦਾਰਾ, ਅਸੀਂ ਇਹ ਮੰਨ ਕੇ ਚੱਲੀਏ? ਨਹੀਂ ਸਰ, ਇਸ ਤਰ੍ਹਾਂ ਨਾ ਮੰਨੋ ਇਹਨੂੰ, ਬਲਕਿ ਇਸ ਤਰ੍ਹਾਂ ਵੇਖੋ, ਜਦੋਂ ਜਨ ਅੰਦੋਲਨ ਹੈ, ਸਾਰੇ ਤਰ੍ਹਾਂ ਦੇ ਲੋਕ ਆਏ ਨੇ, ਤੁਸੀਂ ਦੱਸੋ ਕਿਸਾਨ ਜਥੇਬੰਦੀਆਂ ਇਹ ਤਾਂ ਕਹਿ ਸਕਦੀਆਂ ਸੀ ਸਾਡੇ ਸਟੇਜ ਤੇ ਦੀਪ ਸਿੱਧੂ ਨਾ ਆਵੇ ਜਾਂ ਇਸ ਤਰ੍ਹਾਂ ਦੀ ਬੋਲਣ ਵਾਲੇ ਬੰਦੇ ਨਾ ਆਣ, ਹੋਰ ਵੀ ਬੰਦਿਆਂ ਨੇ ਜਦੋਂ ਕਦੇ ਆ ਕੇ ਇਸ ਤਰ੍ਹਾਂ ਦੀ ਗੱਲ ਕੀਤੀ, ਉਹਨਾਂ ਦੇ ਡਿਸਿਪਲਿਨ ਤੋਂ ਪੀਸ ਸ਼ਾਂਤੀ ਤੋਂ ਬਾਹਰ ਦੀ ਗੱਲ ਕੀਤੀ, ਅੰਦੋਲਨ ਦੇ ਖਿਲਾਫ਼ ਜਾਣ ਵਾਲੀ ਗੱਲ ਕੀਤੀ, ਉਹਨਾਂ ਨੇ ਰੋਕ ਦਿੱਤਾ ਸੀ। ਯਾਦ ਹੋਵੇਗਾ ਤੁਹਾਨੂੰ ਲੱਖੇ ਸਿਡਾਣੀਆਂ ਨੂੰ ਬੁਲਾ ਕੇ ਵੀ ਉਹਨਾਂ ਨੇ ਕਿਹਾ, ਬਾਰ ਬਾਰ ਇਹ ਗੱਲਾਂ ਹੋਈਆਂ ਸੀ। ਇਸ ਤੋਂ ਬਾਅਦ ਉੱਥੇ ਉਹ ਕੀ ਕਰ ਸਕਦੇ ਸੀ, ਕਿ ਉਹਨਾਂ ਨੂੰ ਅਰੈਸਟ ਕਰ ਸਕਦੇ ਸੀ, ਕਿ ਉਹਨਾਂ ਦੇ ਖਿਲਾਫ਼ ਐਫ਼ਆਈਆਰ ਦਰਜ ਕਰਵਾ ਸਕਦੇ ਸੀ? ਉਹਨਾਂ ਕੋਲ ਤਾਂ ਕੁਛ ਹੈ ਨਹੀਂ ਸੀ ਜਿਹੜਾ ਕਰ ਸਕਦੇ ਸੀ। ਉਹ ਅੰਦੋਲਨ ਦੇ ਵਿੱਚ ਆਪਦਾ ਜਾਪਦਾ ਆਪਦਾ ਏਕਾ, ਠੀਕ ਹੈ ਸਰ, ਆਡੀਅੰਸ ਦੇ ਲੋਕਾਂ ਨੂੰ ਅਪੀਲ ਕਰ ਸਕਦੇ ਸੀ। ਇੱਕ ਗੱਲ ਕੇਪੀ, ਲਾਸਟ ਗੱਲ ਜਿਹੜਾ ਤੁਸੀਂ ਕਹਿ ਰਹੇ ਹੋ ਉਹਨਾਂ ਵਿੱਚ ਲੋਕ ਸੀ, ਇਸ ਕਰਕੇ ਨਹੀਂ ਹੋ ਸਕੇ। ਤੁਸੀਂ ਦੱਸੋ ਕਿ ਜਿੰਨੇ ਬੰਦੇ ਉੱਥੇ ਪਹੁੰਚੇ, ਜਿੰਨੇ ਬੰਦੇ ਉੱਥੇ ਗਏ, ਉਹ ਦੀਪ ਸਿੱਧੂ ਨਾਲ ਕਿੰਨੇ ਬੰਦੇ ਗਏ? ਜੇ ਗਏ ਤੇ ਕੱਲ੍ਹ ਦੀਪ ਸਿੱਧੂ ਦੇ ਦੋ ਵੀਡੀਓ
ਜਿੱਥੇ ਦੀਪ ਸਿੱਧੂ ਦੇ ਲੋਕ ਪਿੱਛੇ ਨੇ ਤੇ ਦੀਪ ਸਿੱਧੂ ਭੱਜਦਾ ਨਜ਼ਰ ਆ ਰਿਹਾ। ਇਸ ਕਰਕੇ ਸਿੰਪਲ ਇਹ ਕਹਿ ਦੇਣਾ ਕਿ ਲੋਕ ਪਿੱਛੇ ਸੀ, ਹਾਂ ਕੁਛ ਲੋਕ ਨਾਲ ਸੀਗੇ, ਲੋਕ ਦਾ ਮਤਲਬ ਲੱਗਦਾ ਜੇ ਬਹੁਤ ਭਾਰੀ ਉੱਥੇ ਜਿਹੜੇ ਲੋਕ ਸੀ ਉਹਦੇ ਚੋਂ ਮੈਜੋਰਟੀ ਉਹਦੇ ਨਾਲ ਹੋਣ, ਕੁਛ ਲੋਕ ਉਸ ਵਿਚਾਰ ਦੇ ਹੋਣੇ, ਕੁਛ ਉਸ ਗਰਮ ਖਿਆਲੀ ਵਿਚਾਰ ਦੇ ਨਾਲ ਬਾਅਦ ਵਿੱਚ ਜੁੜ ਜਾਂਦੇ ਨੇ, ਇਹ ਵੀ ਜੋਸ਼ ਹੁੰਦਾ ਉਹਦੇ ਕਰਕੇ ਵੀ ਜੁੜ ਜਾਂਦੇ ਨੇ। ਪਰ ਦੀਪ ਸਿੱਧੂ ਦਾ ਤਾਂ ਏਜੰਡਾ ਸੀ, ਜਿਹਦੇ ਏਜੰਡੇ ਤਹਿਤ ਉਹ ਜਥੇਬੰਦੀਆਂ ਨੂੰ ਡਾਊਨ ਸਾਈਜ਼ ਕਰਨਾ ਚਾਹੁੰਦਾ ਸੀ, ਇਸ ਤਰ੍ਹਾਂ ਦੀ ਇਮੇਜ ਗਿਰਾਉਣਾ ਚਾਹੁੰਦਾ ਸੀ, ਤੇ ਉਹਦਾ ਨਤੀਜਾ ਹੈ ਕਿ ਕਿਸਾਨ ਅੰਦੋਲਨ ਨੂੰ ਨੁਕਸਾਨ ਹੋਣਾ ਹੀ। ਚਲੋ ਠੀਕ ਠੀਕ ਹੈ ਮਾਲੀ ਸਾਹਿਬ, ਦੀਪ ਸਿੱਧੂ ਬਾਰੇ ਬੋਲਣਾ ਸਰ ਬੜਾ ਸੁੱਖ ਹੈ, ਪੰਧੇਰ ਤੇ ਪੰਨੂ ਬਾਰੇ ਬੋਲਣਾ ਉਹਨਾਂ ਕੀ ਔਖਾ ਜਿੰਨਾ ਕਿ ਗੁਦਾਰਾ ਸਾਹਿਬ ਨੂੰ ਇਸ ਵਕਤ ਲੱਗ ਰਿਹਾ। ਮਾਲੀ ਸਿੰਘ ਮਾਲੀ, ਕਿਉਂ ਨਾ ਸਵਾਲ ਕੀਤਾ ਜਾਵੇ ਜੋ ਰਾਜੇਵਾਲ ਹੋਰਾਂ ਨੇ ਖੜਾ ਕੀਤਾ ਸਵਾਲ ਅੱਜ, 60-62 ਦਿਨਾਂ ਬਾਅਦ, 2 ਮਹੀਨਿਆਂ ਬਾਅਦ ਅੰਦੋਲਨ ਤੋਂ ਬਾਅਦ ਤੁਸੀਂ ਇਹਨਾਂ ਨੂੰ ਗਦਾਰ ਕਹਿ ਰਹੇ ਹੋ, ਲਗਾਤਾਰ ਇਸ ਤੋਂ ਪਹਿਲਾਂ ਵੀ ਪੰਜਾਬ ਵਿੱਚ ਵੀ ਤੁਸੀਂ ਵੀ ਲਗਾਤਾਰ ਜ਼ਿਕਰ ਕਰਦੇ ਹੋ ਇਹਨਾਂ ਦਾ, ਮਾਲੀ ਸਾਹਿਬ ਇਹਨਾਂ ਨੇ ਕਿਉਂ ਇਦਾਂ ਕੀਤਾ? ਏਪੀ ਸਾਹਿਬ ਦੇਖੋ, ਇਹ ਕਿਸਾਨ ਅੰਦੋਲਨ ਇਹ ਚੱਡ ਜਥੇਬੰਦੀਆਂ ਨੇ, ਉਹਨਾਂ ਨੇ ਇਕੱਠੇ ਹੋਣ ਦੀ ਕੋਸ਼ਿਸ਼ ਕੀਤੀ, ਲਗਾਤਾਰ 29-30 ਜਥੇਬੰਦੀਆਂ ਦੀ ਸਾਂਝੀ ਸਮਝ ਬਣੀ, ਗਲਤੀਆਂ ਤੋਂ ਵੀ ਸਿੱਖਦੇ ਰਹੇ। ਉਗਰਾਹਾਂ ਸਾਹਿਬ ਨੇ ਆਪਣਾ ਵੱਖਰਾ ਅੰਦੋਲਨ ਚਲਾਇਆ, ਤਾਲਮੇਲ ਨਾਲ ਐਕਸ਼ਨ ਵੀ ਕੀਤੇ। ਪੰਨੂ ਤੇ ਪੰਧੇਰ ਨੇ ਹਮੇਸ਼ਾ ਹੀ ਜੋ ਸਾਂਝੇ ਮੋਰਚੇ ਦਾ ਫੈਸਲਾ ਸੀ ਉਹਦੇ ਨਾਲ ਵੱਖਰੀ ਗੱਲ ਕੀਤੀ, ਪੰਜਾਬ 'ਚ ਵੀ ਕੀਤੀ। ਜਦੋਂ ਪੰਜਾਬ ਦੇ ਵਿੱਚ ਸਾਰਾ ਕਿਸਾਨ ਅੰਦੋਲਨ ਇਸ ਗੱਲ ਤੇ ਸਹਿਮਤ ਹੋ ਗਿਆ ਸੀ ਕਿ ਆਪਾਂ ਰੇਲਾਂ ਪਟੜੀਆਂ ਖਾਲੀ ਕਰਨੀਆਂ ਨੇ, ਰੇਲਾਂ ਚੱਲਣ ਦਿਓ, ਇਹਨਾਂ ਨੇ ਉਦੋਂ ਵੀ ਅੜਿੱਕਾ ਲਾਇਆ, ਅਸੀਂ ਨਹੀਂ ਜੀ ਮੰਨਦੇ, ਕਿਉਂਕਿ ਉਹ ਪੰਜਾਬ ਸੀ, ਪੰਜਾਬ ਦੇ ਵਿੱਚ ਪੰਜਾਬ ਸਰਕਾਰ ਦਾ ਇੱਕ ਸੌਫਟ ਕਾਰਨਰ ਸੀ, ਉਹ ਨਹੀਂ ਉਲਝਣਾ ਚਾਹੁੰਦੇ ਸੀ ਇਹਨਾਂ ਨਾਲ। ਪਰ ਜਦੋਂ ਇਹ ਨਾ ਹਟੇ, ਜਦੋਂ ਇੱਕ ਰਾਤ ਇਹਨਾਂ ਨੂੰ ਸੁਨੇਹਾ ਪਹੁੰਚਿਆ ਵੀ ਸਵੇਰੇ ਤੱਕ ਖਾਲੀ ਕਰ ਦਿਓ ਤੇ ਨਹੀਂ ਫਿਰ ਤੁਹਾਨੂੰ ਪਤਾ ਲੱਗੂ ਸਰਕਾਰਾਂ ਕੀ ਕਰਦੀਆਂ ਹੁੰਦੀਆਂ ਨੇ, ਸਵੇਰੇ ਇਹਨਾਂ ਨੇ ਉਹ ਖਾਲੀ ਵੀ ਕਰਤੀਆਂ। ਹੁਣ ਆ ਦਿੱਲੀ ਅੰਦੋਲਨ, ਦਿੱਲੀ ਅੰਦੋਲਨ ਇਹ ਜਦੋਂ ਆਪਾਂ ਕਹਿੰਦੇ ਲੋਕ ਅੰਦੋਲਨ ਬਣ ਗਿਆ, ਇਹਦੇ ਵਿੱਚ ਇੱਕ ਪ੍ਰਵਚਨ ਸਿਰਜਿਆ ਗਿਆ ਕਿ ਹੁਣ ਲੀਡਰਾਂ ਦੀ ਕੋਈ ਸੱਦ ਪੁੱਛ ਨਹੀਂ, ਹੁਣ ਲੋਕ ਫੈਸਲਾ ਕਰਨਗੇ। ਲੀਡਰਸ਼ਿਪ ਦੇ ਰੋਲ ਨੂੰ ਨਕਾਰਨ ਲਈ ਲਗਾਤਾਰ ਇੱਕ ਪ੍ਰਵਚਨ ਸਿਰਿਆ ਜਿਹਦੇ ਵਿੱਚ ਸਿੱਖ ਚਿੰਤਕ ਅਜਮੇਰ ਸਿੰਘ, ਸੁਖਪ੍ਰੀਤ ਸਿੰਘ ਉਦੋਕੇ, ਜਿਹਦੇ ਵਿੱਚ ਦੀਪ ਸੰਧੂ ਤੇ ਇੱਕ ਹੱਦ ਤੱਕ ਲੱਖਾ ਸਿਧਾਣਾ ਵੀ ਰਿਹਾ। ਜਦੋਂ ਵੀ ਇਹ ਲੀਡਰਸ਼ਿਪ ਦੇ ਰੋਲ ਨੂੰ ਨਕਾਰਨ ਦੀ ਕੋਸ਼ਿਸ਼ ਕਰਦੇ ਸੀ, ਉਹਨਾਂ ਦੀ ਸਟੇਜ ਤੋਂ ਜਾ ਕੇ ਗੱਲਾਂ ਕਰਨ ਦੀ ਕੋਸ਼ਿਸ਼ ਕਰਦੇ ਸੀ, ਇਹਨਾਂ ਨੂੰ ਕਈਆਂ ਨੂੰ ਵਰਜਿਆ ਵੀ ਗਿਆ, ਕਈਆਂ ਨੂੰ ਰੋਕਿਆ ਵੀ ਗਿਆ, ਮੁੜ ਕੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਸਟੇਜ ਸੀ ਜਿਹੜੀ, ਉਹ ਇਹਨਾਂ ਦੇ ਪ੍ਰਵਚਨ ਨੂੰ ਵਿਚਾਰਨ ਦਾ ਸਾਧਨ ਬਣ ਗਈ। ਮੈਂ ਲਗਾਤਾਰ ਕਹਿ ਰਿਹਾ ਸੀ, ਠੀਕ ਆ ਲੋਕ ਆਪ ਮਹਾਰੇ ਨੇ, ਪਰ ਲੋਕਾਂ ਦਾ ਵਿਸ਼ਵਾਸ ਲੀਡਰਸ਼ਿਪ ਤੇ ਆ, ਲੀਡਰਸ਼ਿਪ ਨੂੰ ਨਕਾਰ ਰਹੇ ਹੋ ਤੁਸੀਂ, ਇਹ ਵਿਕ ਜਾਂਦੀ ਆ, ਬੰਦ ਕਮਰਿਆਂ 'ਚ ਗੱਲ ਕਰਦੀ ਆ, ਪਰ ਲੀਡਰਸ਼ਿਪ ਨੇ ਸਾਬਤ ਕਰਤਾ, ਸਮੂਹਕ ਲੀਡਰਸ਼ਿਪ ਨੇ ਸਾਬਤ ਕਰਤਾ ਕਿ ਉਹ ਅੰਦੋਲਨ ਨੂੰ ਅੰਤ ਤੱਕ ਲੈ ਕੇ ਜਾਣ ਲਈ ਸਮਰੱਥ ਨੇ। ਸੋ ਜਿਹੜਾ ਅੰਦੋਲਨ ਦੇ ਦੌਰਾਨ ਇਹ ਵਰਤਾਰਾ ਚੱਲ ਰਿਹਾ ਸੀ ਨਾ ਜੀ, ਲੀਡਰਸ਼ਿਪ ਨੂੰ ਨਕਾਰਨ ਵਾਲਾ, ਆਰ ਪਾਰ ਦੀ ਲੜਾਈ ਵਾਲਾ, ਖਾਲਸਾਈ ਝੰਡਿਆਂ ਜਿਹੜੇ ਲਾਲ ਕਿਲੇ ਤੇ ਲਹਿਰਾਉਣ ਵਾਲੇ, ਇੱਕ ਅਮਰੀਕਾ 'ਚ ਬੈਠਾ ਐਲਾਨ ਕਰਦਾ 2.5 ਕਰੋੜ ਦਿੱਤਾ ਜਾਊਗਾ, ਉਹ ਵਰਤਾਰਾ ਹੁਣ ਸਾਹਮਣੇ ਆਇਆ, ਜਿਹੜਾ ਅੰਦਰ ਰਿੰਝ ਪੱਕ ਰਿਹਾ ਸੀ ਉਹ ਸਾਹਮਣੇ ਆਇਆ। ਤੇ ਉਹਨੇ ਜੋ ਕੇਂਦਰ ਸਰਕਾਰ ਪ੍ਰਵਚਨ ਸਿਰਜ ਰਹੀ ਸੀ, ਉਹਨੇ ਇਹ ਕਹਿ ਕੇ ਅਸੀਂ ਅਸਲ ਦੁਸ਼ਮਣ ਆ ਕੇਂਦਰ ਸਰਕਾਰ ਦੇ, ਉਹਨਾਂ ਨੇ ਉਹ ਸਰਕਾਰ ਦਾ ਏਜੰਡਾ ਲਾਗੂ ਕਰਤਾ। ਠੀਕ ਹੈ, ਇੱਕ ਛੋਟਾ ਬ੍ਰੇਕ ਲਵਾਂਗੇ। ਮਿਸਟਰ ਮਾਲੀ ਨੇ ਇੱਕ ਗੱਲ ਕਹੀ ਹੈ ਕਿ ਲੀਡਰਸ਼ਿਪ ਨੂੰ ਪਾਸੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਹਰ ਵਾਰ, ਪਰ ਇਸ ਦੇ ਨਾਲ ਸਵਾਲ ਇਹ ਵੀ ਹੈ ਕਿ ਜੇ ਲੀਡਰਸ਼ਿਪ 'ਤੇ ਪਰਚੇ ਹੋ ਰਹੇ ਆ ਤਾਂ ਲੀਡਰਸ਼ਿਪ 'ਤੇ ਜਿਹੜਾ ਦਬਾਅ ਹੈਗਾ ਉਸ ਦੇ ਨਾਲ ਅੰਦੋਲਨ ਨੂੰ ਨੁਕਸਾਨ ਤਾਂ ਨਹੀਂ ਹੋ ਜਾਵੇਗਾ? ਜੋ ਮੰਗਾਂ ਮਨਵਾਉਣ ਦੇ ਲਈ ਜਿਸ ਤਰੀਕੇ ਨਾਲ ਅੰਦੋਲਨ ਨੂੰ ਇਹਨਾਂ ਨੇ ਅੱਗੇ ਕਰ ਦਿੱਤਾ ਸੀਗਾ ਟਰੈਕਟਰ ਪਰੇਡ ਤੋਂ ਬਾਅਦ, ਕਿਤੇ ਕਿਸਾਨ ਜਥੇਬੰਦੀਆਂ ਬੈਕਫੁੱਟ 'ਤੇ ਤਾਂ ਨਹੀਂ ਆ ਗਈਆਂ? ਇਹ ਸਾਰੇ ਸਵਾਲ ਹੋਣਗੇ ਜ਼ਰੂਰ, ਪਰ ਸਿਆਸਤ ਇਸ ਵਿੱਚ ਕਹਿੰਦੀ ਹੈ ਕਿ ਗ੍ਰਹਿ ਮੰਤਰੀ ਜ਼ਿੰਮੇਵਾਰ ਹੈ, ਸਿਆਸਤ ਦਾ ਇਹ ਨਿਸ਼ਾਨਾ ਜਿਹੜਾ ਉਸਦਾ ਮਤਲਬ ਕੀ ਹੈਗਾ? ਬ੍ਰੇਕ ਤੋਂ ਵਾਪਸ ਆ ਕੇ ਇਹ ਸਵਾਲ ਵੀ ਹੋਏਗਾ। ਅਸੀਂ ਬੜਾ ਸਵਾਲ ਇੱਕੋ ਪੁੱਛ ਰਹੇ, ਬੜਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ, ਟਰੈਕਟਰ ਪਰੇਡ ਨੂੰ ਟਰੈਕ ਤੋਂ ਹਟਾਉਣ ਵਾਲੀ ਸਾਜ਼ਿਸ਼ 'ਤੇ ਲੀਡ ਐਕਟਰ ਕੌਣ ਕੌਣ ਹੈ? ਸਾਰੇ ਅਦਾਕਾਰਾਂ ਦਾ ਖੁਲਾਸਾ ਹੋਵੇਗਾ, ਲੀਡ ਐਕਟਰ ਕਿਹੜੇ ਕਿਹੜੇ ਹੈਗੇ ਆ, ਜਿਨ੍ਹਾਂ ਨੇ ਸਕ੍ਰਿਪਟ ਲਿਖੀ ਆ ਉਹ ਕੌਣ ਕੌਣ ਹੈਗਾ? ਪ੍ਰਸਵ ਨਾਥ ਜੀ, ਬਹੁਤ ਸਰ ਸਧਾਰਨ ਸਵਾਲ ਹੈ, ਇਹ ਸਿਆਸੀ ਪਾਰਟੀਆਂ ਨੇ ਸਵਾਲ ਖੜਾ ਕੀਤਾ ਸਰ, ਉਹ ਸਿੱਧੇ ਰੂਪ ਵਿੱਚ ਇਹ ਕਹਿ ਰਹੀਆਂ ਕਿ ਗ੍ਰਹਿ ਮੰਤਰੀ ਜ਼ਿੰਮੇਵਾਰ ਹੈ ਇਸ ਸਭ ਦੇ ਪਿੱਛੇ। ਅਨੁਰਾਜ ਸਿੰਘ ਜੀ ਸਰ, ਬੜਾ ਸਟ੍ਰੇਟ ਕੁਐਸਚਨ ਆ ਤੁਹਾਨੂੰ। ਬਹੁਤ ਸਿੱਧਾ ਜਿਹਾ ਆਨਸਰ ਹੈ ਜੀ ਕਿ ਮੈਂ ਇਹਦੇ ਨਾਲ 100% ਸਹਿਮਤ ਹਾਂ, ਕਿਉਂਕਿ ਬਹੁਤ ਬਹੁਤ ਜੇ ਅਸੀਂ ਸ਼ੁਰੂ ਤੋਂ ਸ਼ੁਰੂ ਹੋ ਜਾਈਏ, ਜਦੋਂ 2017 ਦੀ ਇਲੈਕਸ਼ਨ ਹੋਈਆਂ ਸਨੀ ਦਿਓਲ ਦੇ ਨਾਲ, ਸਨੀ ਦਿਓਲ ਸਾਰਿਆਂ ਨੂੰ ਪਤਾ ਜੀ ਬੀਜੇਪੀ ਦਾ MP ਹੈ, ਸਨੀ ਦਿਓਲ ਦੇ ਨਾਲ ਕੌਣ ਸੀ? ਇੱਕ ਛੋਟਾ ਮੋਟਾ ਐਕਟਰ
उस तो डेढ़ साल बाद सनी देओल मुंबई च रहिंदे सी ते उन्हां नूं देख उन्हां दे काम की देखभाल लई दीप सिद्धू नूं चुनिया गया और दीप सिद्धू अज दी डेट दे विच गुरदासपुर विच मन्ने जांदे आ कि वह एम पी नहीं सुपर एम पी है डीफैक्टो एम पी बिना पार्लीमेंट जांदिआं उन्हां दे सारे काम गुरदासपुर विच दीप सिद्धू करदा है जे असी सरवण पंदेर और जे पन्नू साहब की सतनाम पन्नू की गल कर लीए हर वेले वखरे सन पर मैं दीप सिद्धू की एक गल होर कहांगा दीप सिद्धू हर वेले उत्थे सी जिथे एक्शन अविनाश सिंह जी अविनाश सिंह जी मैनू तुहाडा तुहाडी आवाज नहीं पहुंच पा रही तुसीं दीप सिद्धू बारे गल कर रहे हो जां गृह मंत्री बारे गल कर रहे हो मैं दोनों बारे गल कर रहा जी मैं दीप सिद्धू तो लिया के गृह मंत्री नाल जोड़ांगा जी जे तुसीं इजाजत दोगे जी जी बोलो बोलो दीप सिद्धू हमेशा उठे रहा जी जिथे एक्शन सी जिस वेले इलेक्शन हुई है उस वेले सेंटर स्टेज ते सी पंजाब विच जिस वेले पंजाब दे विच रेल रोको होया उस वेले इन्हां दोनों दे साथी पंदेर ते पन्नू उस वेले रेल रोको च उपर सी जदों बाकियां ने बंद करता फायदा किहदा करना सी फायदा करना सी कि पीयूष गोयल ने रेलवे की आवाजाई पंजाब च बंद करनी सी जिहदे च इन्हां ने मदद की थी यही है ये सारा कुछ कनैक्शन जिहड़ा है केंद्रीय सरकार नाल है केंद्रीय सरकार नूं भावें तुसीं होम मिनिस्ट्री एक्चुअली लॉ एंड ऑर्डर हमेशा होम मिनिस्ट्री कोल हुंदा है तीन या चार एग्जाम्पल तुहानूं देवांगा कल दियां जी परसों रात नूं एक ग्रुप दो बंदे जिहड़े ने पंदेर ते इह पन्नू ये रात नूं कदों मीटिंग करदे आ जदों तुसीं डिसाइड कर ले रूट तुसीं नैट ते पा दित्ते उस तो बाद ये पुलिस कमिश्नर नूं मिलदे आ पुलिस कमिश्नर तो एक्चुअली तां इंस्ट्रक्शंस लै रहे सी जे इंस्ट्रक्शंस नहीं सी लै रहे बाहर आके उन्होंने प्रेस कॉन्फ्रेंस की लोगों नूं कहा असीं तां रिंग रोड ते जावांगे ठीक है नैक्सट मॉर्निंग तुसीं 10:30 बजे तुहाडे बैरीकेड्स हटने सी ਤੁਸੀਂ ਤਿਆਰ ਹੋਣਾ ਸੀ ਜਿੰਨੀ ਦੇਰ ਤੱਕ ਤੁਸੀਂ ਪਹੁੰਚਦੇ ਕਿਤੇ ਵੀ ਉਸ ਵੇਲੇ ਤੱਕ ਜਿਹੜੀ ਨੈਸ਼ਨਲ ਪਰੇਡ ਹੈ ਸਾਡੇ ਰਿਪਬਲਿਕ ਡੇ ਦੀ ਖਤਮ ਹੋ ਜਾਣੀ ਸੀ ਇਹਨਾਂ ਨੇ ਕਦੋਂ ਸ਼ੁਰੂ ਕੀਤਾ 7:15 ਵਜੇ 7:30 ਵਜੇ ਔਰ ਬੈਰੀਕੇਡ 'ਤੇ ਮੌਕ ਹੋਇਆ ਲੇਕਿਨ ਮੈਂ ਤੁਹਾਨੂੰ ਅੰਦਰਲੀ ਗੱਲ ਦੱਸਾਂਗਾ ਜਿਹੜੀ ਕਿਤੇ ਨਹੀਂ ਹੈ ਕਿ ਦੀਪ ਸਿੱਧੂ ਸਾਹਿਬ ਕਿੱਥੇ ਸੀਗੇ ਔਰ ਇਹਨਾਂ ਦੀ ਇੱਕ ਪਲਟਨ ਕਿੱਥੇ ਸੀ ਕਰਨਾਲ ਬਾਈਪਾਸ 'ਤੇ ਜਿਹਨੂੰ ਅਸੀਂ ਜੀ ਟੀ ਕਰਨਾਲ ਰੋਡ ਕਹਿੰਦੇ ਹਾਂ ਮੁਕਰਬਾ ਚੌਂਕ 'ਤੇ ਸੀ ਪਹਿਲੇ ਦੋ ਕੁ ਵਾਰੀ ਛੋਟੀ ਮੋਟੀ ਝੜਪਾਂ ਹੋਈਆਂ ਸੰਜੇ ਗਾਂਧੀ ਨਗਰ ਤੋਂ ਇਸ ਗਰੁੱਪ ਨੇ ਸੱਜੇ ਮੁੜਨਾ ਸੀ ਸੰਜੇ ਗਾਂਧੀ ਨਗਰ 'ਤੇ ਇੱਕ ਉਹ ਲੱਗਾ ਹੋਇਆ ਸੀ ਬੋਰਡ ਇੱਧਰ ਜਾਓ ਅਵਨਾਸ਼ ਸਿੰਘ ਜੀ ਸਰ ਥੋੜ੍ਹਾ ਜਿਹਾ ਐਡ ਔਨ ਕਰ ਲੈਂਦੋ ਤੁਸੀਂ ਮੁਕਰਬਾ ਚੌਂਕ ਦਾ ਜ਼ਿਕਰ ਕਰ ਰਹੇ ਹੋ ਅਤੇ ਸੰਜੇ ਗਾਂਧੀ ਟਰਾਂਸਪੋਰਟ ਨਗਰ ਦਾ ਜ਼ਿਕਰ ਕਰ ਰਹੇ ਹੋ ਉੱਥੋਂ ਥੋੜ੍ਹਾ ਜਿਹਾ ਜੋ ਡਾਈਵਰਟ ਹੋਏ ਸੀ 200 ਕੁ ਮੀਟਰ ਆਜ਼ਾਦਪੁਰ ਵੱਲ ਮੁੜ ਗਏ ਸੀਗੇ ਤੁਸੀਂ ਉਸ ਘਟਨਾ ਦਾ ਜ਼ਿਕਰ ਕਰ ਰਹੇ ਹੋ ਉਹਦੇ ਵਿਚਾਲੇ ਜਦੋਂ ਸਾਡੀ ਰਿਪੋਰਟਿੰਗ ਟੀਮ ਉੱਥੇ ਸੀ ਉਹ ਇਹ ਦੱਸ ਰਹੀ ਸੀ ਕਿ 40-50 ਜਿਹੜੇ ਉੱਥੇ ਉਹਨਾਂ ਲੋਕਾਂ ਨਾਲ ਗੱਲਬਾਤ ਕੀਤੀ ਇੱਕ ਔਰਤ ਵੀ ਸੀ ਉਹਨਾਂ ਵਿੱਚ ਉਹ ਕਹਿੰਦੇ 40-50 ਸ਼ਰਾਰਤੀ ਅਨਸਰ ਇਹਨਾਂ ਵਿੱਚ ਵਾੜੇ ਗਏ ਆ ਇਸ ਮੋਰਚੇ ਦੇ ਵਿੱਚ ਸਰ ਉਹ ਵੀ ਖਬਰ ਹੈ ਵੀਡੀਓ ਹੈਗੇ ਜੀ ਜਿੱਥੇ ਉਹ ਸ਼ਰਾਬਾਂ ਪੀ ਰਹੇ ਨੇ ਟਰੈਕਟਰ ਦੇ ਉੱਤੇ ਕਿ ਤੁਸੀਂ ਕਿਸਾਨ ਅੰਦੋਲਨ 'ਚ ਪਿਛਲੇ 2 ਮਹੀਨੇ ਤੋਂ ਕੁਛ ਦੇਖਿਆ ਸੀ ਔਰ ਉਹ ਹੇ ਹੱਲਾ ਕਰ ਰਹੇ ਸੀ ਇੱਕ ਪਾਸੇ ਪਿੱਛੇ ਜਿਹੜਾ ਗਰੁੱਪ ਆ ਰਿਹਾ ਸੀ ਐਕਚੁਅਲੀ ਹਜੇ ਉਹ ਪਹੁੰਚੇ ਵੀ ਨਹੀਂ ਸੀ ਸਿੰਘੂ ਬਾਰਡਰ 'ਤੇ ਜਦੋਂ ਇਹ ਆਲਰੇਡੀ ਮੁਕਰਬਾ ਚੌਂਕ ਪਹੁੰਚੇ ਹੋਏ ਸੀ ਐਡਵਾਂਸ ਗਰੁੱਪ ਸੀ ਇਹਨਾਂ ਨੂੰ 2 ਵਾਰ ਰੋਕਿਆ ਤਾਂ ਕਿ ਹੋ ਹੱਲਾ ਹੋਵੇ ਉਹ ਹੋ ਹੱਲੇ ਦਾ ਰਿਐਕਸ਼ਨ ਪਹੁੰਚਿਆ ਆਪਣਾ ਟੀਕਰੀ ਦਾ ਰਿਐਕਸ਼ਨ ਪਹੁੰਚਿਆ ਗਾਜ਼ੀਪੁਰ ਔਰ ਤਿੰਨੋਂ ਥਾਂ 'ਤੇ 11 ਵਜੇ ਤੱਕ 10:30 ਵਜੇ ਤੱਕ ਝੜਪਾਂ ਹੋ ਚੁੱਕੀਆਂ ਸੀ ਛੋਟੀਆਂ ਮੋਟੀਆਂ ਲੇਕਿਨ ਇਹਨਾਂ ਨੂੰ ਰਾਹ ਦਿੱਤਾ ਗਿਆ ਠੀਕ ਹੈ ਟਿਕਰੀ ਦੀ ਤੁਸੀਂ ਜ਼ਿਕਰ ਕਰ ਰਹੇ ਹੋ ਨਾਂਗਲੋਈ 'ਤੇ ਇਹ ਸਭ ਕੁਛ ਹੋਇਆ ਮਾਲੀ ਸਾਹਿਬ ਕਿਸਾਨ ਲੀਡਰਾਂ 'ਤੇ ਪਰਚੇ ਹੋ ਜਾਣਗੇ ਕਿਸਾਨ ਲੀਡਰ ਡਰ ਜਾਣਗੇ ਅੰਦੋਲਨ ਛੱਡ ਕੇ ਲੋਕ ਭੱਜ ਜਾਣਗੇ ਸਰ ਇਸ ਸਵਾਲ ਨਾਲ ਕਿਵੇਂ ਨਜਿੱਠਣਗੀਆਂ ਕਿਸਾਨ ਜਥੇਬੰਦੀਆਂ ਹੁਣ ਸਰ ਉਹਨਾਂ ਦੇ ਖੱਬੇ ਹੱਥ ਦੀ ਖੇਡ ਆ ਸਮੱਸਿਆ ਹੀ ਕੋਈ ਨਹੀਂ ਇਹ ਕਿਸਾਨ ਆਗੂ ਉਹ ਨੇ ਜਿਨ੍ਹਾਂ 'ਤੇ ਸੈਂਕੜੇ ਵਾਰ ਪਰਚੇ ਹੋਏ ਨੇ ਜਿਨ੍ਹਾਂ ਨੇ ਅੰਦੋਲਨ ਕੀਤੇ ਨੇ ਤੁਸੀਂ ਵੇਖੋ ਇਹ ਐਡੀ ਇਤਿਹਾਸਕ ਪਰੇਡ ਹੋਈ ਲੱਖਾਂ ਲੋਕ ਸ਼ਾਮਿਲ ਹੋਏ ਦਿੱਲੀ ਦੇ ਲੋਕਾਂ ਨੇ ਦਿਲ ਖੋਲ ਕੇ ਸਵਾਗਤ ਕੀਤਾ ਫੁੱਲਾਂ ਦੀ ਵਰਖਾ ਕੀਤੀ
ਜੋ ਉਹਨਾਂ ਕੋਲ ਤਿੰਨ ਫੁੱਲ ਸੀ ਖਾਣ ਲਈ ਉਹ ਭੇਟ ਕੀਤਾ, ਜਿੱਥੇ ਕਿਸਾਨ ਲੀਡਰ ਸੀ ਉੱਥੇ ਤਾਂ ਕਿਸੇ ਦੇ ਝਰੀਟ ਨਹੀਂ ਆਈ, ਇੱਕ ਪੱਤਾ ਨਹੀਂ ਹਿੱਲਿਆ। ਜਿੱਥੇ ਕਿਸਾਨ ਲੀਡਰਾਂ ਤੋਂ ਬਿਨਾਂ ਇਹ ਖਰੂਦੀ ਟੋਲਾ ਸੀ ਜਿਹੜਾ ਉਹਨਾਂ ਦੀ ਅਗਵਾਈ ਨੂੰ ਰੱਦ ਕਰਕੇ ਕਰ ਰਿਹਾ ਸੀ, ਉੱਥੇ ਤੁਸੀਂ ਦੇਖੋ ਉਹਨਾਂ ਨੂੰ ਰਾਹ ਖੁੱਲ੍ਹੇ ਦਿੱਤੇ ਗਏ। ਅੱਜ ਰਾਜੇਵਾਲ ਸਾਹਿਬ ਨੇ ਐਕਸਪਲੇਨ ਕੀਤਾ ਵੀ ਸਾਨੂੰ ਸਾਡੇ ਰੂਟ ਤੇ ਨਹੀਂ ਬਦਲਣ ਦਿੱਤਾ ਜਾ ਰਿਹਾ ਸੀ, ਸਾਨੂੰ ਕਿਹਾ ਜਾ ਰਿਹਾ ਸੀ ਜਾਓ ਰਿੰਗ ਰੋਡ ਤੇ। ਉਹਨਾਂ ਨੇ ਤੁਸੀਂ ਦੇਖੋ ਐਕਸਪਲੇਨ ਕੀਤੇ ਨੇ ਸਾਰੇ ਤੱਥ। ਸਰ ਇਹ ਤਾਂ ਤੁਸੀਂ ਮਾਲੀ ਸਾਹਿਬ ਇਹ ਤਾਂ ਕਹਿ ਰਹੇ ਹੋ ਨਾ, ਟਰੈਕਟਰ ਪਰੇਡ ਬਹੁਤ ਸ਼ਾਨਦਾਰ ਸੀ, ਫੁੱਲਾਂ ਦੀ ਵਰਖਾ ਹੋਈ। ਸਰ ਜਿਹੜਾ ਸਾਡਾ ਮੀਡੀਆ ਉਹ ਇਹ ਦਿਖਾ ਰਿਹਾ ਕਿ ਟਰੈਕਟਰ ਪਰੇਡ ਦੇ ਵਿੱਚ ਹਿੰਸਾ ਜਿਹੜੀ ਉਹ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਕਰਵਾਈ, ਇਹ ਪ੍ਰੀ ਪਲਾਂਟ ਸੀ, ਡੰਡੇ ਲਿਆਉਣ ਲਈ ਕਿਹਾ ਗਿਆ ਸੀਗਾ, ਹਥਿਆਰ ਚੱਕਣ ਲਈ ਕਿਹਾ ਗਿਆ ਸੀਗਾ, ਉਹ ਤਾਂ ਇਹ ਸਭ ਕੁਝ ਦੱਸਦੇ ਪਏ ਆ। ਮਾਲੀ ਸਾਹਿਬ ਉਹਨਾਂ ਨੂੰ ਕਿਵੇਂ ਤੁਸੀਂ ਜਸਟੀਫਾਈ ਕਰੋਗੇ? ਸਰ ਉਹ ਤਾਂ ਸਿਰਫ ਲਾਲ ਕਿਲ੍ਹਾ ਦਿਖਾ ਕੇ ਸਰ ਸਾਡੇ ਅੱਗੇ ਡਿਬੇਟ ਪਰੋਸਦੇ ਪਏ ਹਰ ਚੀਜ਼ ਦੀ। ਉਹ ਬਿਲਕੁਲ ਠੀਕ ਕਹਿ ਰਹੇ ਨੇ, ਉਹਨਾਂ ਨੇ ਲਾਂਘਾ ਦਿੱਤਾ, ਉਹਨਾਂ ਨੇ ਸਭ ਕੁਝ ਹੋਣ ਦਿੱਤਾ। ਤੁਸੀਂ ਇਹ ਦੇਖੋ ਜਦੋਂ ਤੁਹਾਡੇ ਕਿਸਾਨ ਆਗੂਆਂ ਨਾਲ ਇੱਕ ਸਮਝੌਤਾ ਤੁਸੀਂ ਰਾਹ ਤੈਅ ਕੀਤੇ ਨੇ, ਉਹਨਾਂ ਰਾਹਾਂ 'ਚ ਤਾਂ ਤੁਸੀਂ ਹਿੜਕੇ ਡਾਹ ਰਹੇ ਹੋ, ਜਿੱਥੇ ਤੁਸੀਂ ਰੋਕਿਆ ਹੋਇਆ ਉਹ ਉਹਨਾਂ ਨੂੰ ਰਾਹ ਦੇ ਰਹੇ ਹੋ। ਇਹ ਲਾਲ ਕਿਲ੍ਹਾ ਕੋਈ ਛੋਟੀ ਮੋਟੀ ਗੱਲ ਥੋੜੋ ਹੈ ਜੀ, ਤੁਸੀਂ ਉੱਥੇ ਜਾ ਰਹੇ ਹੋ, ਉਸੇ ਦਿਨ 26 ਜਨਵਰੀ ਦੀ ਪਰੇਡ ਆ, ਉਹਨਾਂ ਨੂੰ ਇੰਨਾ ਖੁੱਲਾ ਰਾਹ ਦੇ ਦਿੱਤਾ, ਉਹ ਸਾਰਾ ਕੁਛ ਕਰ ਗਏ ਜੀ ਉਹ। ਸੋ ਇਸ ਕਰਕੇ ਜਿਹੜਾ ਉਹ ਪ੍ਰਵਚਨ ਸੱਜਣਾ ਚਾਹੁੰਦੀ ਸੀ ਸਰਕਾਰ, ਜਿਹੜੀ ਗੱਲਬਾਤ ਤੋੜਨ ਤੋਂ ਬਾਅਦ ਕਹਿਣਾ ਚਾਹੁੰਦੀ ਸੀ, ਇਹ ਉਹੀ ਨੇ ਜੀ ਪੰਜਾਬ ਵਾਲੇ ਜਿਹਨਾਂ ਨੇ 40 ਸਾਲ ਪਹਿਲਾਂ ਕੁਛ ਕੀਤਾ ਸੀ ਤੇ ਅੱਜ ਮੁੜ ਕੇ ਉਹੀ ਕਰਨਾ ਚਾਹੁੰਦੇ ਆ। ਤੇ ਇਹ ਪ੍ਰਵਚਨ ਉਸਾਰਦੇ ਨੇ ਵੀ ਬਾਬਾ ਬਘੇਲ ਸਿੰਘ ਨੇ ਦਿੱਲੀ ਜਿੱਤੀ ਸੀ ਤੇ ਅੱਜ ਦਿੱਲੀ ਉਸ ਤਰ੍ਹਾਂ ਥੋੜੋ ਜਿੱਤੀ ਜਾਊ, ਹੁਣ ਝੰਡਾ ਲਹਿਰਾ ਕੇ ਦਿੱਲੀ ਜਿੱਤੀ ਗਈ। ਇੱਕ ਸਟੇਟ ਨੂੰ ਭਾਰਤੀ ਸਰਕਾਰ ਦਾ ਜਿਹੜਾ ਪ੍ਰਵਚਨ ਸੀ, ਮੈਂ ਕੇਪੀ ਜੀ ਪਹਿਲੀ ਵਾਰ ਦੇਖਿਆ ਕਿ ਗੋਦੀ ਮੀਡੀਆ ਕਹਿ ਰਿਹਾ ਦੰਗਾਕਾਰੀ ਉਪਦਰਵੀ ਆ ਕਰ ਰਹੇ ਨੇ। ਅੱਜ ਤੋਂ ਪਹਿਲਾਂ ਉਹਨਾਂ ਦੀ ਜ਼ਰੂਰਤ ਨਹੀਂ ਸੀ ਵੀ ਕਿਸਾਨਾਂ ਬਾਰੇ ਇਹ ਕਹਿ ਸਕਣ। ਰਾਜਨਾਥ ਸਿੰਘ ਨੇ ਮਾਫ਼ੀ ਮੰਗੀ, ਇਹ ਅੱਤਵਾਦੀ ਨਹੀਂ, ਇਹ ਸਾਡੇ ਧਰਤੀ ਦੇ ਪੁੱਤਰ ਨੇ। ਸੋ ਇਸ ਕਰਕੇ ਉਹਨਾਂ ਨੇ ਜਾਣ ਬੁੱਝ ਕੇ ਮਿਸ ਕੀਤਾ ਸਾਰਾ। ਗੋਦੀ ਮੀਡੀਆ ਪਹਿਲਾਂ ਕੀ ਕਰਦਾ ਸੀ ਜੀ, ਉਹੀ ਉਹਨਾਂ ਨੇ ਹੁਣ ਕੀਤਾ, ਪਰ ਲੋਕਾਂ ਨੂੰ ਤਾਂ ਪਤਾ ਨਾ ਜੀ। ਕਿਸਾਨ ਪਰੇਡ ਸਫਲ ਹੋਈ ਆ, ਲੱਖਾਂ ਲੋਕ ਉਹ ਸ਼ਾਮਿਲ ਹੋਏ ਨੇ ਤੇ ਦਿੱਲੀ ਵਾਲੇ ਨੇ ਦਿਲ ਖੋਲ ਕੇ ਸਵਾਗਤ ਕੀਤਾ। ਮੀਡੀਆ ਨਹੀਂ ਦਿਖਾ ਰਿਹਾ, ਇਹ ਮੀਡੀਆ ਦੇ ਮਥਾਜ ਨਹੀਂ ਰਹੀ। ਹਾਂ, ਇਹਨੇ ਜੋ ਵੱਡਾ ਇਤਿਹਾਸ ਸਿਰਜਣਾ ਸੀ, ਲੋਕਾਂ ਦੇ ਸਾਹਮਣੇ ਆਉਣਾ ਸੀ, ਉਹ ਝੜਕਾ ਪਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਅੰਦੋਲਨ ਨੂੰ ਜੇ ਆਪਾਂ ਕਹਿ ਦਈਏ ਇੱਕ ਹੱਦ ਤੱਕ ਜੋ ਵੱਡੀ ਸਫਲਤਾ ਹੋਣੀ ਸੀ ਉਹ ਝੜਕਾ ਥੋੜਾ ਜਿਹਾ ਪਿਆ। ਜਿਹੜਾ ਕਿਸਾਨ ਅੰਦੋਲਨ ਨੇ ਅੱਜ ਜਾ ਕੇ ਤੁਸੀਂ ਦੇਖ ਲਓ ਉਹਨੂੰ ਸਰ ਕਰ ਲਿਆ। ਠੀਕ ਹੈ, ਮੈਂ ਇੱਕ ਛੋਟਾ ਬ੍ਰੇਕ ਲਊਂਗਾ, ਬ੍ਰੇਕ ਤੋਂ ਵਾਪਸ ਆਵਾਂਗੇ, ਕੋਸ਼ਿਸ਼ ਕਰਾਂਗੇ ਕਿ ਇਹਨਾਂ ਦੇ ਵਿਚਾਰ ਖੁੱਲ੍ਹੇ ਤੌਰ 'ਤੇ ਮੈਂ ਲੈ ਸਕਾਂ ਅਤੇ ਅਸਲ ਤਸਵੀਰ ਜਿਹੜੀ ਤੁਹਾਡੇ ਅੱਗੇ ਰੱਖ ਸਕੀਏ। ਇੱਕ ਤੁਹਾਨੂੰ ਇਹ ਵੀ ਜਾਣਕਾਰੀ ਦੇਣੀ ਬਣਦੀ ਹੈ ਜਿਹੜੀ ਸ਼ਾਇਦ ਅਸੀਂ ਸਾਰੇ ਲੋਕ ਮਿਸ ਕਰਦੇ ਪਏ ਹਾਂ। ਜੇ ਦੰਗਾ ਹੋਇਆ, ਹਿੰਸਾ ਹੋਈ ਹੈ, ਪੁਲਿਸ ਅਤੇ ਹਮਾਇਤੀਆਂ ਦੇ ਦੌਰਾਨ ਹੋਈ ਹੈ, ਜਿਹੜੇ ਕਿਸਾਨ ਅੰਦੋਲਨ ਦੇ ਹਮਾਇਤੀ ਸੀ ਜਾਂ ਸ਼ਰਾਰਤੀ ਸੀ, 300 ਤੋਂ ਵੱਧ ਪੁਲਿਸ ਵਾਲੇ ਜ਼ਖਮੀ ਹੋਏ ਹੈ, ਕਿਸਾਨ ਕਿੰਨੇ ਜ਼ਖਮੀ ਹੋਏ ਆ, ਕਿਸਾਨ ਹਮਾਇਤੀ ਕਿੰਨੇ ਜ਼ਖਮੀ ਹੋਏ ਆ, ਇਹ ਬਹੁਤ ਵੱਡੇ ਸਵਾਲ ਆਪਣੇ ਆਪ ਵਿੱਚ। ਪਰ ਜੇ ਇਸ ਨੂੰ ਦੰਗਾ ਸ਼ਬਦ ਵਰਤਣਾ ਹੈਗਾ ਤਾਂ ਇਸ ਦੰਗੇ ਦੇ ਵਿਚਾਲੇ ਦਿੱਲੀ ਦੇ ਆਮ ਲੋਕ ਹੈ ਜਿਹੜੇ, ਉਹ ਕਿੰਨੇ ਸੁਰੱਖਿਅਤ ਮਹਿਸੂਸ ਕਰਦੇ ਰਹੇ? ਕੋਈ ਦੁਕਾਨ ਲੁੱਟੀ ਗਈ ਕਿ ਨਹੀਂ? ਕੋਈ ਧੀ ਭੈਣ ਦੀ ਇੱਜ਼ਤ ਨੂੰ ਹੱਥ ਪਾਇਆ ਗਿਆ ਕਿ ਨਹੀਂ ਪਾਇਆ ਗਿਆ? ਇਹ ਬਹੁਤ ਸਾਰੇ ਸਵਾਲ ਹੈ ਜਿਹੜੇ ਟਰੈਕਟਰ ਪਰੇਡ ਦੇ ਵਿਚਾਲੇ ਤੁਹਾਡੇ ਤੋਂ ਛੁਪਾਏ ਜਾ ਰਹੇ ਆ। ਛੁਪਾਏ ਇਸ ਕਰਕੇ ਜਾ ਰਹੇ ਆ ਕਿਉਂਕਿ ਜਦੋਂ ਤੋਂ ਇਹ ਕਿਸਾਨ ਅੰਦੋਲਨ ਉੱਥੇ ਸ਼ੁਰੂ ਹੋਇਆ, ਦਿੱਲੀ ਦੀਆਂ ਕੁੜੀਆਂ, ਦਿੱਲੀ ਦੀਆਂ ਮਾਤਾਵਾਂ, ਦਿੱਲੀ ਦੀਆਂ ਭੈਣਾਂ ਉੱਥੇ ਇਹ ਗੱਲ ਕਰਦੀਆਂ ਕਿ ਅਸੀਂ ਉਦੋਂ ਤੋਂ ਆਪਦੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਰਹੀਆਂ। ਇਹ ਇਸ ਅੰਦੋਲਨ ਦੀ ਸਫਲਤਾ ਦਾ ਇੱਕ ਹਿੱਸਾ ਸੀਗਾ, ਪਰ ਉਸ ਹਿੱਸੇ ਨੂੰ ਤੁਹਾਡੇ ਤੋਂ ਛੁਪਾਇਆ ਜਾ ਰਿਹਾ। ਕੋਸ਼ਿਸ਼ ਕਰ ਰਹੇ ਹਾਂ ਅਸੀਂ ਕਿ ਉਹਨਾਂ ਸਾਰੀਆਂ ਪਰਤਾਂ ਨੂੰ ਖੋਲ੍ਹ ਕੇ ਤੁਹਾਡੇ ਅੱਗੇ ਰੱਖੀਏ। ਵਾਪਸ ਆ ਰਿਹਾ, ਟਰੈਕਟਰ ਪਰੇਡ ਨੂੰ ਟਰੈਕ ਤੋਂ ਹਟਾਉਣ ਵਾਲੀ ਸਾਜਿਸ਼ ਦੇ ਲੀਡ ਐਕਟਰ ਕੌਣ ਕੌਣ? ਅਸੀਂ ਸਵਾਲ ਹੀ ਪੁੱਛ ਰਹੇ ਹਾਂ। ਗੁਰਦਾਰਾ ਸਾਹਿਬ, ਇੱਕ ਇਹ ਸਵਾਲ ਇਹ ਖੜਾ ਕੀਤਾ, ਜਿਨ੍ਹਾਂ ਨੇ NOC 'ਤੇ ਸਾਈਨ ਕੀਤੇ ਆ ਜਾਂ ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ ਆ, ਉਹਨਾਂ ਨੂੰ ਮਾਫ਼ੀ ਮੰਗਣੀ ਚਾਹੀਦੀ ਹੈ। ਗੁਰਦਾਰਾ ਸਾਹਿਬ, ਮਾਫ਼ੀ ਮੰਗਣੀ ਚਾਹੀਦੀ ਹੈ? ਸਰ, ਜਿਵੇਂ ਮਾਲੀ ਸਾਹਿਬ ਨੇ ਕਿਹਾ, ਬਿਲਕੁਲ ਇਹ ਗੱਲ ਠੀਕ ਹੈ ਕਿ ਜਿਹੜੀ ਕਿਸਾਨ ਲੀਡਰਸ਼ਿਪ ਜਿਹੜੀ ਸੀਗੀ, ਜਿਨ੍ਹਾਂ ਨੇ ਰੂਟ ਤੇ ਕਾਲ ਦਿੱਤੀ ਸੀ, ਫਿਰ ਰੂਟ ਤੈਅ ਕੀਤਾ ਸੀ, ਉਸ ਰੂਟ ਤੇ ਗਏ ਤੇ ਉਹਨਾਂ ਨੂੰ ਬਾਵਜੂਦ ਦੇ ਗਏ ਗਾਜੀਪੁਰ, ਉਹਨਾਂ ਦਾ ਡਾਇਵਰਟ ਕਰਕੇ ਜਿਹੜਾ ਰੂਟ ਸੀ, ਤੈਅ ਰੂਟ ਸੀ, ਉਹ ਤੋਂ ਪਾਸੇ ਉਹ ਰੋਕ ਦਿੱਤਾ ਗਿਆ, ਦੂਜੇ ਪਾਸੇ ਓਪਨ ਕਰ ਕੀਤਾ ਗਿਆ, ਸਿੰਘੂ ਬਾਰਡਰ ਤੇ ਆ ਕੀਤਾ ਗਿਆ, ਟਿਕਰੀ ਬਾਰਡਰ ਤੇ ਵੀ ਇਸ ਤਰ੍ਹਾਂ ਦੀ ਹਤਮਾ ਹੋਈਆਂ। ਪੁਲਿਸ ਦਾ ਲਗਾਤਾਰ ਇਹ ਪ੍ਰਯਾਸ ਰਿਹਾ ਕਿ ਜ਼ਿਆਦਾ ਲੋਕ ਜਿਹੜੇ ਨੇ ਉਹ ਰਿੰਗ ਰੋਡ ਤੇ ਜਾਣ ਤੇ ਅਸੀਂ ਬਦਨਾਮ ਕਰ ਸਕੀਏ। ਕੁਛ ਕਹਿ ਰਹੇ ਹੋ ਵਿੱਚ ਮੈਨੂੰ? ਸਰ, ਮੈਂ ਇਹੀ ਸਵਾਲ ਕਰ ਰਿਹਾ ਸਰ, ਮਾਫ਼ੀ ਮੰਗਣੀ ਚਾਹੀਦੀ ਹੈ ਕਿਸਾਨ ਲੀਡਰਾਂ ਨੂੰ? ਸਰ, ਮੈਂ
गल कह रहे हैं, पूरी गल कह रहे हैं, ओदे विच तुहानू स्पष्ट हो जाएगी गल। यह सारी कोशिशों तो बावजूद तुसीं वेखो कि तिने थां तो किन्ने ट्रैक्टर ते किन्ने लोग आईटीओ तक गया, लाल किले तक गए, जिन्हें लखां दी तादाद दे विच ट्रैक्टर गए सी जिहड़े असीं आपां सारे जाणदे हां, फिर वह कित्थे सी? जे उन्हां दे पिछे लोग गए, जे किसान गए तो उन्नी थोड़े क्यों सी? असल च किसान जिहड़े सी वह गए जिहड़ी किसान लीडरशिप दी तयशुदा रूट सीगा ओहदे उत्ते, उस ओहदे शामिल होए ते टिकरी बॉर्डर तक तां रात तक दिखा रहे सी कि वह चल रहे ने। यह स्थिति सीगी असल च, जिहड़ा वायदा कीता सी उन्होंने उस वायदे नूं पूरा निभाया, उन्होंने आपदे वॉलंटियर लाए, उन्होंने रोकिया भी, उन्होंने राह भी दसे, सारी गल्लां उन्होंने उसे तरह की, किसी तरह की एनओसी की उन्होंने वायोलेशन नहीं की। नंबर वन। नंबर टू, जिहड़ी पुलिस का जिहड़ा इरादा है दीप सिद्धू और या होर पासे जिहड़े लोग भी उत्थे पहुंचे, जिस तरह पहुंचे, वह बैरीकेड भी तोड़ रहे थे और लॉर्ड ऑर्डर हथ विच भी ले रहे थे, पुलिस उन्होंने लाठीचार्ज भी कर रही थी। जे उन्होंने बड़े शराफत नाल गए तो लाठीचार्ज क्यों किया? एक अद्धी थां आंसू गैस के गोले छड़े, फिर जे इन्ने शांति नाल रुके से या पन्नू साहब का ग्रुप भी, तो फिर यह सब कुछ क्यों होया? जिन्होंने ये किया उन्होंने खिलाफ कोई परचा दर्ज नहीं होया। हुण रहेगी गल, तुहानूं याद होएगा जिस तरह के परचे दर्ज करने की गल की है, पंजाब ने पंजाब सरकार के ठीक इस तरह के कानून का बहुत विरोध किया, कानून वापस होया। माली साहब तुहानूं याद होना ना, जिहड़ा वो पब्लिक प्राइवेट प्राइवेट प्रॉपर्टी डैमेज एक्ट आया सी, उहदे सारे प्रोविजन इसे तरह के सी कि जिहड़े आयोजक होणगे उत्थे जो कुछ हो गया उन्होंने जिम्मेवारी है। यह जी गल, जो इस प्रिंसीपल नूं लागू किया जाए तो जिहड़ा रूट तय सी जी उहदे विच कुछ हो जाता फिर हुण जिहड़े लोगों ने किया, वह लोग तो पहला ओपन से सार्वजनिक तौर पर बोल रहे थे, इंटेलीजेंस को रिपोर्ट से वो रूट तो बाहर चले गए। मान लो यही इस तरह इस इतों जान दी जाए कि होर भी लोग दिल्ली कल हिंसा कर देंगे, फिर कि ये दोषी होंगे? इसे तरह ये जो लोग इन्होंने किते किसी काम का भी उन्होंने असर नहीं हो सकता, ये नहीं कहा जा सकता कि उन्होंने कोई वायलेंस की या उन्होंने कोई वायोलेशन की। हुण तुहाडा माफी वाला सवाल, मैं लगता है कि इस तरह की माफी का कोई सवाल, एक नैतिक जिम्मेवारी बनती है, वह सिर्फ ये कि कॉल इन्होंने दी सी साढ़े सारे लोगों का मिलकर, मैं कल भी तुहाडे चैनल पर कहा साढ़े सारे का डिस्कोर्स इस तरह बनना चाहिए कि जी इस कॉल तो या लीडरशिप तो बाहर के जो लोग ने उन्होंने असी बाहर कर सकी, उन्होंने पहचान सकी, उन्होंने इन्हें कॉर्नर कर दीए कि तुम अंदोलन खत्म कर रहे हो। यह जो कम है यह नैतिक जिम्मेदारी लैके तो वह कम लिजाना से कोई अपराध नहीं गा कि असी नहीं कर। ठीक है, ठीक है कि असी फील करते हैं कि इतना भी नहीं होना चाहिए सी जो हो। दूजी गल, दूजे पासे सरकार है, तुसी वेखो अमित शाह जी हाले तक कोई नैतिक जिम्मेदारी का भी बयान नहीं आया, पुलिस का नहीं आया। जे एड्डी वड्डी घटना होगी, तुसी कही जाने हो कि किसान अंदोलन ने आ करती, भी तुसी ते जिम्मेवार लो नहीं, हो किवें गई? ठीक है सर, ठीक है, मैं वापस आऊंगा। किसान अंदोलन लोकतांत्रिक है, सामूहिकता नाल चलता है, न्याय की लड़ाई लड़ रहे हैं, इस करके वो इन्नी गल कहना चाहिए। मेरा व्यक्तिगत विचार है, शायद अगले आने वाले समय दे विच इह सवाल बहुत वड्डा हो जाऊगा, अज छोटा लगता पे सवाल है। सर, जिहड़ा खोती राष्ट्रवाद दा एजेंडा कि इह सारा जो घटनाक्रम होया उस राष्ट्रवाद के एजेंडे दे फ्रेम विच इस अंदोलन फिट करन दी कोशिश है, सर पहला सवाल। दूजा सवाल यह है सर, पंजाब नूं आइसोलेट करन दी कोशिश है। तीजा सवाल सर, इस दे नाल ही जुड़िया होया, तीजा सवाल यह है सर, पंजाब दे विच की जिहड़ा भाईचारक सांझ है उहनूं तोड़ के पोलराइजेशन करके की वोटां हासिल करन दी चाल तां नहीं। चौथा सवाल, किसान जथेबंदियां दे विचाले पंजाब दा मुद्दा खड़ा करके खालिस्तान वाला एजेंडा फैला के ਪੰਜਾਬ ਦੇ ਨਾਲੋਂ ਬਾਕੀ ਜਥੇਬੰਦੀਆਂ ਨੂੰ ਤੋੜਨਾ, ਇਸ ਅੰਦੋਲਨ ਨੂੰ ਸਾਬੋਟਾਜ ਕਰਨ ਵਾਲੀ ਚਾਲ ਤਾਂ ਨਹੀਂ? ਪ੍ਰਸਵਨਾਸ਼, ਤੁਸੀਂ ਪਹਿਲਾ ਸਵਾਲ ਜੇ ਰਿਪੀਟ ਕਰਦੇ ਹੋ ਤਾਂ ਮੈਂ ਬਹੁਤ ਖੁਸ਼ ਹੋਵਾਂਗਾ ਜੀ। ਸਰ, ਮੈਂ ਖੋਤੀ ਰਾਸ਼ਟਰਵਾਦ ਵਾਲਾ ਸਵਾਲ ਕੀਤਾ ਸੀਗਾ, ਉਸ ਰਾਸ਼ਟਰਵਾਦ ਦੇ ਏਜੰਡੇ ਦੇ ਫਰੇਮ ਦੇ ਵਿੱਚ ਇਸ ਅੰਦੋਲਨ ਨੂੰ ਫਿੱਟ ਕਰਨ ਦੀ ਕੋਸ਼ਿਸ਼ ਤਾਂ ਨਹੀਂ? ਪਹਿਲਾ ਸਵਾਲ ਇਹ ਸੀ। ਬਿਲਕੁਲ ਠੀਕ ਹੈ ਜੀ, ਮੈਂ ਦੋ ਤਿੰਨ ਚੀਜ਼ਾਂ ਤੁਹਾਨੂੰ ਪਹਿਲਾਂ ਦੱਸਣੀਆਂ ਚਾਹਾਂਗਾ ਜਿਹੜੀਆਂ ਹੁਣ ਤੱਕ ਡਿਸਕਸ ਨਹੀਂ ਹੋਈਆਂ। ਸਟ੍ਰਾਈਕਿੰਗ ਸਿਮਿਲੈਰਿਟੀ, ਜਦੋਂ ਜਿਹੜਾ ਹੈ ਆਪਣਾ ਜ਼ਾਕਿਰ ਨਗਰ ਔਰ ਸ਼ਾਹੀਨ ਬਾਗ ਦੇ ਵਿੱਚ ਚੱਲ ਰਿਹਾ ਸੀ, ਉਸ ਵੇਲੇ ਕੀ ਹੋਇਆ, ਇੱਕ ਕਪਿਲ ਮਿਸ਼ਰਾ ਨਾਂ ਦਾ MLA ਜਿਹੜਾ ਕਿ ਆਮ ਆਦਮੀ ਪਾਰਟੀ 'ਚੋਂ ਕਿੱਥੇ ਗਿਆ ਸੀ, BJP, ਜਿਹਦੇ ਬਿਆਨ ਤੋਂ ਬਾਅਦ, ਜਿਹਦੇ ਭੜਕਾਊ ਭਾਸ਼ਣ ਤੋਂ ਬਾਅਦ ਦਿੱਲੀ ਦੇ ਵਿੱਚ ਰਾਇਟ ਸ਼ੁਰੂ ਹੋਏ, ਅਗਲੇ ਦਿਨ ਤੋਂ ਤੁਸੀਂ ਕੋਵਿਡ ਵੀ ਲਗਾ ਦਿੱਤਾ, ਸ਼ਾਹੀਨ ਬਾਗ ਖਤਮ ਕਰ ਲਿਆ। ਲੇਕਿਨ
ਬਹੁਤ ਸਾਰੇ ਲੋਕਾਂ ਤੇ ਕੇਸ ਹੋਏ ਕੀ ਕਪਿਲ ਮਿਸ਼ਰਾ ਤੇ ਕੇਸ ਹੋਇਆ ਅੱਜ ਹੁਣ 22 ਕੇਸ ਹੁਣ ਤੱਕ ਰਜਿਸਟਰ ਹੋ ਚੁੱਕੇ ਨੇ ਕਿਸਾਨ ਲੀਡਰਾਂ ਤੇ ਕੇਸ ਹੈ ਕੀ ਇਹ ਤਿੰਨ ਬੰਦੇ ਦੀਪ ਸਿੱਧੂ ਕੀ ਪੰਨੂ ਜਾਂ ਪੰਦੇਰ ਦੇ ਉੱਤੇ FIR ਦਰਜ ਹੋਇਆ ਜੇ ਨਹੀਂ ਹੋਇਆ ਤਾਂ ਕਿਉਂ ਨਹੀਂ ਹੋਇਆ ਅੱਜ ਦਿਖਾਇਆ ਜਾ ਰਿਹਾ ਸੀ ਕਿ ਲਾਲ ਕਿਲੇ ਦੇ ਵਿੱਚ ਕਿੰਨੀ ਤੋੜ ਭੰਨ ਹੋਈ ਉਸ ਤੋੜ ਭੰਨ ਦਾ ਕੌਣ ਲੀਡਰ ਸੀ ਬਹੁਤ ਸਿਲੈਕਟਿਵ ਟਰੈਕਟਰਸ ਪਹਿਲਾਂ ਗਏ ITO ਡਰਾਮਾ ਕੀਤਾ ਗਿਆ ਬੜਾ ਡੇਂਜਰਸਲੀ ਡਰਾਈਵ ਕਰਕੇ ਪ੍ਰੈਸ ਨੂੰ ਔਰ ਉਹਨਾਂ ਨੂੰ ਡਰਾਇਆ ਗਿਆ ਗੋਦੀ ਮੀਡੀਆ ਲਈ ਫੋਟੋਆਂ ਸੀ ਉਸ ਤੋਂ ਬਾਅਦ ਉਸ ਵੇਲੇ ਇੱਕ ਹਿੱਸਾ ਇਹਨਾਂ ਨੂੰ ਪਤਾ ਲੱਗਾ ਕਿ ਪਹੁੰਚ ਗਿਆ ਲਾਲ ਕਿਲਾ ਇਹਨਾਂ ਨੂੰ ਰੋਕੀ ਰੱਖਿਆ ਥੋੜ੍ਹੀ ਦੇਰ ਬਾਅਦ ਦੂਸਰੇ ਰੂਟ ਤੋਂ ਲਾਲ ਕਿਲਾ ਭੇਜਿਆ ਗਿਆ ਔਰ ਉਸ ਵੇਲੇ ਤੱਕ ਇੱਕ ਛੋਟੀ ਜਿਹੀ ਗੱਲ ਜਿਹੜੀ ਹੁਣ ਤੱਕ ਡਿਸਕਸ ਨਹੀਂ ਹੋਈ ਪਰੇਡ ਕਿੱਥੇ ਖਤਮ ਹੁੰਦੀ ਸੀ ਲਾਲ ਕਿਲਾ ਤੇ ਲਾਲ ਕਿਲਾ ਇੱਕ ਪ੍ਰੋਟੈਕਟਿਡ ਮੋਨੂਮੈਂਟ ਹੈ ਕੀ ਉੱਥੇ ਇੱਕ ਜਾਂ ਦੋ ਕੰਪਨੀ ਪੁਲਿਸ ਦੀ ਸਪੈਸ਼ ਲਗਾਈ ਗਈ ਸੀ ਔਰ ਜਦੋਂ ਪਹਿਲਾ ਗਰੁੱਪ ਪਹੁੰਚਿਆ ਜਦੋਂ ਦੀਪ ਸਿੱਧੂ ਵਾਲਾ ਗਰੁੱਪ ਪਹੁੰਚਿਆ ਉਸ ਵੇਲੇ ਕਿੰਨੇ ਪੁਲਿਸ ਵਾਲੇ ਸੀ ਔਰ ਉਹ ਸਾਹਮਣੇ ਦੇਖ ਕੇ ਪਿੱਠ ਦੇ ਪਿੱਛੇ ਨਾ ਉਹਨਾਂ ਨੇ ਸੋਟੀਆਂ ਲਾਈਆਂ ਸੀ ਤੇ ਹੱਸ ਰਹੇ ਸੀ ਬਈ ਡਰਾਮਾ ਹੋ ਰਿਹਾ ਡਰਾਮਾ ਪਹਿਲਾਂ ITO ਤੇ ਹੋਇਆ ਡਰਾਮਾ ਉਸ ਤੋਂ ਬਾਅਦ ਲਾਲ ਕਿਲੇ 'ਚ ਹੋਇਆ ਤੁਹਾਡਾ ਨੈਸ਼ਨਲ ਫਲੈਗ ਬਾਰ ਬਾਰ ਕਿਹਾ ਜਾਂਦਾ ਨੈਸ਼ਨਲ ਫਲੈਗ ਨੂੰ ਥੱਲੇ ਕੀਤਾ ਗਿਆ ਨੈਸ਼ਨਲ ਫਲੈਗ ਮੇਰੇ ਦੇਸ਼ ਦਾ ਫਲੈਗ ਸਾਡੇ ਦੇਸ਼ ਦਾ ਫਲੈਗ ਉੱਪਰ ਲਟਕਦਾ ਸੀ ਤੁਸੀਂ ਸਾਈਡ ਤੇ ਕਿਸਾਨੀ ਫਲੈਗ ਇੱਕ ਸਾਈਡ ਪੋਲ ਤੇ ਲਗਾਇਆ ਔਰ ਉਸ ਤੋਂ ਬਾਅਦ ਨਿਸ਼ਾਨ ਸਾਹਿਬ ਜਿਹੜਾ ਲਗਾਇਆ ਸੀ ਉਹਨੂੰ ਕਿਹਾ ਗਿਆ ਖਾਲਿਸਤਾਨ ਦਾ ਫਲੈਗ ਇਹ ਦੱਸਣਾ ਬਹੁਤ ਜ਼ਰੂਰੀ ਹੈ ਹੁਣ ਮੈਂ ਤੁਹਾਡੇ ਕੁਐਸਚਨ ਤੇ ਅਖੌਤੀ ਜਿਹੜੇ ਰਾਸ਼ਟਰਵਾਦੀ ਨੇ ਪਿਛਲੇ 2 ਦਿਨ ਤੋਂ ਜਾਂ ਕੱਲ 11 ਵਜੇ ਤੋਂ ਬਾਅਦ ਮੈਂ ਹੁਣ ਤੱਕ ਟ੍ਰੋਲ ਹੋ ਰਿਹਾ ਦੇਰ ਹੈਵ ਬਿਨ ਕਾਲਸ ਜਿਹੜੀਆਂ ਕਾਲਸ ਕਦੇ ਨਹੀਂ ਆਈਆਂ ਉਹ ਪਿਛਲੇ 2 ਦਿਨ ਤੋਂ ਆ ਰਹੀਆਂ ਮੈਂ ਕਹਿੰਦਾ ਇੰਨਾ ਤਾਂ ਮੈਂ ਪਾਪੂਲਰ ਜਾਂ ਅਨਪਾਪੂਲਰ ਫੇਸਬੁੱਕ 'ਤੇ ਕਦੇ ਨਹੀਂ ਹੋਇਆ ਕਿ 250 ਬੰਦੇ ਮੇਰੇ ਇੱਕ ਲਾਈਨ ਦੇ ਕਮੈਂਟ 'ਤੇ ਆ ਜਾਣ ਔਰ ਉਹ ਤੁਹਾਨੂੰ ਸਿਰਫ ਟ੍ਰੋਲ ਕਰ ਰਹੇ ਹੈ ਸੋਚੀ ਸਮਝੀ ਕੋਝੀ ਸਪੋਂਸਰਡ ਹਰਕਤ ਹੈ ਜਿਹੜੀ ਚੱਲ ਰਹੀ ਹੈ ਨੈਕਸਟ ਪੰਜਾਬ ਪੰਜਾਬ ਦੀ ਜਦੋਂ ਅਸੀਂ ਗੱਲ ਕਰੀਏ ਤੁਸੀਂ ਹੁਣ ਜਿਹੜੇ ਕੁਐਸਚਨ ਪੁੱਛੇ ਉਹਦਾ ਆਨਸਰ ਲੈ ਲਓ ਦੋ ਦਿਓ ਫਟਾਫਟ ਪੰਜਾਬ ਨੂੰ ਯੈਸ ਬੰਗਾਲ ਦੇ ਵਿੱਚ ਕਿਸ ਤਰ੍ਹਾਂ ਇਲੈਕਸ਼ਨ ਜਿੱਤਣ ਦੀ ਕੋਸ਼ਿਸ਼ ਹੈ ਵਾਇਲੈਂਸ 2002 ਦੇ ਵਿੱਚ ਕੀ ਹੋਇਆ ਸੀ ਗੁਜਰਾਤ ਦੇ ਵਿੱਚ ਵਾਇਲੈਂਸ ਤੁਹਾਡੇ ਬਲੱਡ ਦੇ ਵਿੱਚ ਹੈ ਵਾਇਲੈਂਸ ਕਰਕੇ ਤੁਸੀਂ ਅੱਜ ਤੋਂ ਪਲੈਨ ਕਰਕੇ ਤੁਸੀਂ ਪੰਜਾਬ ਦੀ ਇਲੈਕਸ਼ਨ ਪਲੈਨ ਕਰ ਰਹੇ ਹੋ ਅੱਜ ਪੰਜਾਬ 'ਚੋਂ BJP ਦੇ ਲੋਕ ਛੱਡ ਕੇ ਜਾ ਰਹੇ ਨੇ ਤੁਸੀਂ ਵਾਪਸ ਲਿਆਉਣਾ ਤੁਸੀਂ ਇਹਨਾਂ ਨੂੰ ਪੰਜਾਬੀਆਂ ਨੂੰ ਦੇਸ਼ ਦੋਹੀ ਦਿਖਾਉਣਾ ਉਹਨਾਂ ਨੂੰ ਖਾਲਿਸਤਾਨੀ ਦਿਖਾਉਣਾ ਲੇਕਿਨ ਇੱਦਾਂ ਇਹ ਕੋਝੀਆਂ ਸ਼ਰਾਰਤਾਂ ਸਾਰੀ ਨਹੀਂ ਚੱਲ ਸਕਦੀਆਂ ਕਿਸਾਨ ਅੰਦੋਲਨ ਹੁਣ ਤੱਕ ਬਿਲਕੁਲ ਸ਼ਾਂਤੀਪੂਰਨ ਸੀ ਔਰ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ 2-4 ਦਿਨਾਂ ਦੇ ਵਿੱਚ ਦੇ ਵੁੱਡ ਬੀ ਬੈਕ ਔਨ ਟਰੈਕ ਇੱਕ ਗੱਲ ਹੋਰ ਜਿਹੜੀ ਪੁਲਿਸ ਨੇ ਟਰੈਕਟਰ ਪੰਕਚਰ ਕੀਤੇ ਟਰੈਕਟਰ ਦੇ ਜਿਹੜੇ ਡੀਜ਼ਲ ਟੈਂਕਸ ਨੇ ਉਹ ਤੋੜੇ ਨੇ 2 ਥਾਵਾਂ 'ਤੇ ਨਾਂਗਲੋਈ ਮੀਨਸ ਟਿਕਰੀ ਬਾਰਡਰ ਔਰ ਮੇਰੇ ਸਾਹਮਣੇ ਦੇਖਦਿਆਂ ਤੁਹਾਨੂੰ ਮੈਂ ਵੀਡੀਓਜ਼ ਭੇਜੀਆਂ ਨੇ ਇਹ ਜਿਹੜੀਆਂ ਨੇ ਇਹ ਗਾਜ਼ੀਪੁਰ ਦੀਆਂ ਨੇ ਔਰ ਸ਼ਰੇਆਮ ਉਹਨਾਂ ਨੇ ਕੀਤਾ ਜਿਸ ਵੇਲੇ ਲੋਕ ਆਪਣੀ ਟਰੈਕਟਰ ਪਰੇਡ 'ਤੇ ਗਏ ਹੋਏ ਸੀ ਠੀਕ ਹੈ ਇੱਕ ਹੋਰ ਛੋਟਾ ਬ੍ਰੇਕ ਲਵਾਂਗੇ ਬ੍ਰੇਕ ਤੋਂ ਵਾਪਸ ਆਵਾਂਗੇ ਇਹ ਮੰਚ ਤੁਹਾਨੂੰ ਅਪੀਲ ਕਰਦਾ ਕਿ ਵਾਇਲੈਂਸ ਦਾ ਵਿਰੋਧ ਅਸੀਂ ਕਰਨਾ ਪੁਲਿਸ ਵਾਲਿਆਂ ਦੇ ਸੱਟਾਂ ਲੱਗੀਆਂ ਉਸ ਦਾ ਵੀ ਖੇਤ ਜਿਤਾਉਣਾ ਚਾਹੀਦਾ ਖੇਤ ਇਹ ਵੀ ਜਿਤਾਉਣਾ ਚਾਹੀਦਾ ਕਿ ਜਿਹੜੀਆਂ ਕਿਸਾਨ ਹਮਾਇਤੀਆਂ ਦੇ ਅੰਦੋਲਨ ਦੇ ਹਮਾਇਤੀਆਂ ਦੇ ਸੱਟਾਂ ਵੱਜੀਆਂ ਨੇ ਜਿਹਦੀ ਮੌਤ ਹੋਈ ਆ ਖੇਤ ਸਾਰੇ ਜਿਤਾਉਣੇ ਚਾਹੀਦੇ ਆ ਪਰ ਸੱਚ ਨਹੀਂ ਛੁਪਾਉਣਾ ਚਾਹੀਦਾ ਸੱਚ ਇਹ ਹੈ ਇਹ ਸਿਆਸਤ ਨੂੰ ਸਮਝੋ ਪੰਜਾਬ ਦੀ ਭਾਈਚਾਰਕ ਸਾਂਝ ਆ ਟੁੱਟਣ ਨਾ ਦਿਓ ਇਹ ਮੰਚ ਵਾਰ ਵਾਰ ਅਪੀਲ ਕਰਦਾ ਸਾਰੇ ਤੱਥਾਂ ਨੂੰ ਸਮਝਿਓ ਕਿਸ ਤਰੀਕੇ ਨਾਲ ਸਾਰੀ ਸਕ੍ਰਿਪਟ ਲਿਖੀ ਜਾ ਰਹੀ ਹੈ ਉਹ ਸਕ੍ਰਿਪਟ ਦੇ ਵਿਚਾਲੇ ਤੁਹਾਨੂੰ ਸਮਝਣਾ ਪਵੇਗਾ ਕਿ ਤੁਹਾਡੀ ਭਾਈਚਾਰਕ ਸਾਂਝ ਨੂੰ ਕਿਵੇਂ ਤੋੜਿਆ ਜਾ ਸਕਦਾ ਕਿਵੇਂ ਇੱਥੋਂ ਵੋਟਾਂ ਲਈਆਂ ਜਾ ਸਕਦੀਆਂ ਇਹ ਵੋਟਾਂ ਦੀ ਖੇਤੀ ਦੀ ਕੋਸ਼ਿਸ਼ ਹੋ ਰਹੀ ਹੈ ਦੇਖੋ ਵਾਪਸ ਆ ਰਹੇ ਟਰੈਕਟਰ ਪਰੇਡ ਨੂੰ ਟਰੈਕ ਤੋਂ ਹਟਾਉਣ ਵਾਲੀ ਸਾਜਿਸ਼ ਦੇ ਲੀਡ ਐਕਟਰ ਕੌਣ ਕੌਣ ਹਨ ਮਾਲੀ ਸਾਹਿਬ ਸਰ ਇਸ ਸਵਾਲ ਦਾ ਜਵਾਬ ਦੇ ਦਿਓ ਲੀਡ ਐਕਟਰ ਕਿਹਨੂੰ ਕਿਹਨੂੰ ਮੰਨਦੇ ਹੋ ਸਰ ਤੁਸੀਂ ਇਸ ਸਾਜਿਸ਼ ਦੇ ਵਿੱਚ ਇਹ ਲਗਾਤਾਰ ਵਰਤਾਂਤ ਸਿਰਜਿਆ ਜਾ ਰਿਹਾ ਸੀ ਇਹਦੇ ਲੀਡ ਐਕਟਰ ਵੀ ਨੇ ਇਹਦੇ ਪਿੱਛੇ ਸਕ੍ਰਿਪਟ ਲਿਖਣ ਵਾਲੇ ਵੀ ਨੇ ਇਹ ਦੀਪ ਸਿੱਧੂ ਪੈਰਾਸ਼ੂਟਰ ਰਾਹੀਂ ਅੰਦੋਲਨ ਚ ਆਇਆ ਸੀ ਉਹਦੇ ਮੁਤਬਾਦਲ ਅੰਦੋਲਨ ਚਲਾਉਣਾ ਚਾਹੁੰਦਾ ਸੀ
एक अपनी सियासी पार्टी उसारनी चाहता सी जिहदा पिछे मेंटर सी सिख चिंतक अजमेर सिंह ते उन्हां दे बाहरों जिहड़े मेंटर आ पिरतपाल सिंह आ खालिस्तानी ते अमृतसर टाइम दे अखबार जिहड़ा उह कढ़दे ने उहदा जसजीत सिंह चेला डायरैक्टर आ हीरो बनाया सी दीप सिद्धू दूजी गल सुखप्रीत सिंह उद्धोके जिन्हें लगातार लीडरशिप नूं नकारन लई प्रवचन उसारिया ते जिन्हें स्टेज ते एक दिन बोलिया जो कहा लोग हूं थोड़ी जुत्ती आई जुत्ती करके हूँ लीडर कुछ नहीं सकते हूँ उन्होंने ये नहीं पता भी ये जी लोग शक्ति उठी आ हूँ यदि जुत्ती थोड़े तो वरनी आ हूँ लोग शक्ति है जी वह मुड़ के आ गई। दूजी गल जरा पंजाब की तुम गल कर दे के पी जी पंजाब ने अपने हड्डा से हंडाया मोर्चा ये लीडरशिप देखी है उन्होंने एक किसी का वाल विंगा नहीं होया इन्ना चिर अज भी मोर्चे की लीडरशिप के अधीन किसी का बाल विंगा नहीं होया किसी ने झरीट नहीं आई। सो जेड़ा ठीक आ जदों इन्होंने गलबात तोड़ी तोड़न तो बाद इन्होंने उही प्रवचन चुकिया सिखां दा खालिस्तानियां दा वह इन्होंने खेड खेडी आ जिहड़ी मोर्चे वालों भी नकार दी गई आ लोकां वालों भी वड्डे पद्धर ते नकारी जा रही आ। सो इहदा लीड एक्टर आ जिहड़ा दीप सिद्धू आ इह अजमेर सिंह आ सुखप्रीत सिंह उद्धों के आ लखा सताणा ਅੱਧੀ ਤੇਰੀਆਂ ਮਲਾਜੇਦਾਰਾਂ ਦੀਆਂ ਗਰੀਬ ਜਨਤੀ ਉਹਨੇ ਵੀ ਰੋਲ ਲਵਾਇਆ ਜਦੋਂ ਸਟੇਜ ਤੇ ਕਬਜ਼ਾ ਕੀਤਾ ਤੇ ਲੋਕਾਂ ਨੂੰ ਕਿਹਾ ਰਿੰਗ ਰੋਡ ਤੇ ਜਾਣਾ ਤੇ ਲਾਲ ਕਿਲਾ ਰਿੰਗ ਰੋਡ ਚ ਨਹੀਂ ਆਉਂਦਾ ਤੁਹਾਨੂੰ ਪਤਾ ਹੋਣਾ ਚਾਹੀਦਾ ਅੱਜ ਕੱਲ੍ਹ ਜੀ ਜੀ। ਚਲੋ ਮਾਲੀ ਸਾਹਿਬ ਬੜਾ ਵੱਡੀਆਂ ਟਿੱਪਣੀਆਂ ਕਰਤੀਆਂ ਤੁਸੀਂ ਅੱਜ ਅਵਨਾਸ਼ ਸਿੰਘ ਜੀ ਸਰ ਇੱਕ ਲਾਸਟ ਕਮੈਂਟ ਤੁਹਾਡਾ ਚਾਹੀਦਾ ਅਵਨਾਸ਼ ਸਿੰਘ ਜੀ ਸਰ ਮੀਡੀਆ ਦੀ ਮਜਬੂਰੀ ਕੀ ਹੈ ਸਰ ਇਸ ਵਕਤ ਟਰੈਕਟਰ ਪਰੇਡ ਦਾ ਸਰ ਇੱਕ ਸ਼ਾਟ ਤਾਂ ਦਿਖਾ ਦਿੰਦੇ ਵੀ ਕਿੰਨੇ ਲੱਖ ਟਰੈਕਟਰ ਸੀ ਸਰ ਗਿਣਤੀ ਵੀ ਨਹੀਂ ਦੱਸੀ ਜਾ ਰਹੀ ਸਰ एक तो सर पहला हुंदा सी अविनाश सिंह जी पहला दस दे सी एडा वड्डा अंदोलन है शांतमई है इतिहासक होगा 24 घंटे नहीं ये 72 घंटे भी चल सकता है सर सर वो सवाल ही आउट है रस अविनाश हुण एक हुण तो एक मिनट पहला मेरे वाइफ एक चीज दस के गए ने कि खिड़की तो बाहर जाके देखो हुण ट्रैक्टर वापस आ रहे इस वेले मैं गाजीपुर दी गल कर रहा शी इज बहुत वड्डी रैली हुण वापस आई है और वो कंटीन्यूअसली कल दे चल रहे सी और ये वो ट्रैक्टर ने जिहड़े के यूपी तो आए ने और जिहड़े ऊधम सिंह नगर मतलब उत्तराखंड तो आए हुए ने और इहदे नाल नाल तुसी मन्नोगे नहीं कि ट्रैक्टर एक जत्था झारखंड तो आया हुआ है तुसी इत्थे तां अज हुण किसान ज्योति मोर्चा जिहड़ा है वो टिकरी बॉर्डर ते पहुंचिया 500 बंदे ने जी महाराष्ट्र तो आए पुणे तो ਇਹ ਉਹਨਾਂ ਦੀ ਥਰਡ ਟਾਈਮ ਹੈ। ਤੁਸੀਂ ਇਹ ਦੇਖੋ ਤੁਸੀਂ ਇਹਨੂੰ ਕਹਿੰਦੇ ਹੋ ਇੱਥੇ ਕਰਨਾਟਕਾ ਦੇ ਵਿੱਚ ਰੈਲੀਜ਼ ਹੋ ਰਹੀਆਂ ਆਂਧਰਾ ਵਿੱਚ ਰੈਲੀ ਹੋ ਰਹੀ ਹੈ ਤੇਲੰਗਾਨਾ ਵਿੱਚ ਰੈਲੀਜ਼ ਹੋ ਰਹੀਆਂ ਰਾਜਸਥਾਨ ਦੇ ਬੰਦੇ ਤੁਸੀਂ ਰੋਕੇ ਹੋਏ ਨੇ 2000 ਪਸ਼ੂ ਲੈ ਕੇ ਕਈ ਥਾਵਾਂ ਤੇ ਵਿਚਕਾਰ ਰੋਕੇ ਹੋਏ ਨੇ ਉਹ ਪਿੰਡ ਵਾਲਿਆਂ ਨੂੰ ਦੁੱਧ ਵੰਡ ਰਹੇ ਨੇ ਅਸੀਂ ਇਹ ਚਾਹੁੰਦੇ ਹਾਂ ਜਿਹੜੀਆਂ ਚੀਜ਼ਾਂ ਰਹਿ ਗਈਆਂ ਤੁਸੀਂ ਦੱਸ ਰਹੇ ਹੋ ਬਹੁਤ ਚੰਗਾ ਲੇਕਿਨ ट्रैक्टर रैली जिहड़ी अपने अपने नूं तो चली तानसा तो चली शाहजहांपुर वाली अज शाहजहांपुर ते एक वड्डी न्यूज है ए एक मिनट सुन लो तुहाडे चैनल दी भी है जी शाहजहांपुर ते 20 पिंडां ने अज घेरा पाणा उहनां नूं कल सवेर तक दा टाइम दित्ता कि इत्थों निकल जाओ नहीं तां असीं हटावांगे दैट मीनस अगली स्क्रिप्ट तैयार है वायलेंस लई तुसीं कोशिश करोगे ठीक है अरजीत गुदारा साहब सर आखिरी टिप्पणी तुहाडी चाहिए है अरजीत गुदारा साहब इस अंदोलन के विचाले हुण खेती कानून वाला मुद्दा सर वो बाकी रह गया जां खेती कानून वाले मुद्दे के विचाले असीं सिर्फ परेड के हुई हिंसा लाल किले का झंडा इन्हां दीआं गल्लां ही करते रहेंगे खेती कानून का जिक्र ही नहीं हो रहा अरजीत गुदारा साहब मैं नहीं सुनिया सर कितें। देखो असल च जिहड़ा अंदोलन है वह खेती के तीन कानून जिहड़े उन्होंने रद्द करवाना MSP की लिखित खरीद की गारंटी का कानून बनवाना यह दो मंगा ने यह रहन गया हुण इहदे नाल होया यह है जिहड़ा तुसीं हुण गल कीती कि इस अंदोलन विच जिवें मैं कल भी तुहानूं कहा कि कई तरह के विचारधारावां दे लोक आ गए उहदे च कुछ हो सीगे जिहड़े आपदे एजेंडे सरकार नाल मिल के किसी होर ताकतां नाल मिल के
ਕਿਸੇ ਨੂੰ 2.5 ਲੱਖ ਕਰੋੜ ਦਾ ਇਨਾਮ ਦਾ ਮਾਮਲਾ ਸੀਗਾ। ਇਹ ਸਾਰੇ ਜਿਹੜੇ ਕਿਸੇ ਨੇ ਸਟੇਜ ਤੋਂ ਕਿਹਾ ਉੱਥੇ ਸਿੰਘ ਬੋਰਡ ਤੇ ਕਿ 2.5 ਲੱਖ ਕਰੋੜ ਦੇ ਵਿੱਚੋਂ ਕਿਹੜੇ ਕਿਹੜੇ ਦਲਾਲ ਸੀ ਜਿਨ੍ਹਾਂ ਦਾ ਹਿੱਸਾ ਕਿੰਨਾ ਕਿੰਨਾ ਬਣੇਗਾ ਉਹ ਵੀ ਸਾਨੂੰ ਦੱਸ ਦਿਓ। ਬਿਲਕੁਲ, ਇਹ ਸਾਰੇ ਜਿਹੜੇ ਸਵਾਲ ਸੀ ਹੁਣ ਉਹ ਸਾਹਮਣੇ ਆ ਗਏ। ਹੁਣ ਲੋਕ ਉਹਨਾਂ ਨੂੰ ਪਹਿਚਾਣ ਗਏ ਕਿ ਕਿੰਨਾ ਵਾਸਤੇ ਖੇਤੀ ਦਾ ਏਜੰਡਾ ਸੀਗਾ, ਇਹ ਕਾਨੂੰਨ ਏਜੰਡਾ ਸੀ, MSP ਏਜੰਡਾ ਸੀ, ਤੇ ਕੌਣ ਲੋਕ ਸੀ ਜਿਹੜੇ ਆਪਦੇ ਏਜੰਡਿਆਂ ਨੂੰ ਬਾਕੀ ਏਜੰਡਿਆਂ ਨੂੰ ਜਾਂ ਆਪਦੀ ਰਾਜਨੀਤੀ ਉਸਾਰਨ ਵਾਸਤੇ ਉਸ ਤਰ੍ਹਾਂ ਦੇ ਏਜੰਡੇ ਨੂੰ ਲੈ ਕੇ ਕੰਮ ਕਰ ਰਹੇ ਸੀ। ਕਿਉਂਕਿ ਉਹਨਾਂ ਦੇ ਇਰਾਦੇ ਜਿਹੜੇ ਨੇ ਇਕੱਠੇ ਕਾਨੂੰਨ ਰੱਦ ਕਰਵਾਉਣੇ ਨੇ। ਇੱਕ ਤੁਸੀਂ ਸਵਾਲ ਹੋਰ ਚੁੱਕਿਆ ਸੀ ਵਿੱਚੋਂ ਵੀ ਐਮ ਸਿੰਘ ਦਾ, ਮੈਂ ਤੁਹਾਨੂੰ ਬਸ ਦੱਸ ਦਿਆਂ ਕਿ ਵੀ ਐਮ ਸਿੰਘ ਨੂੰ ਆਲ ਇੰਡੀਆ ਕਿਸਾਨ ਸੰਘਰਸ਼ ਸਮਨਵੇ ਸਮਿਤੀ ਦੇ ਕਨਵੀਨਰ ਦੇ ਵਜੋਂ ਪੇਸ਼ ਕਰ ਰਹੇ ਨੇ ਅੱਜ ਦੇ ਅਖਬਾਰ ਜਿਹੜੇ ਗੋਦੀ ਮੀਡੀਆ ਹੈ ਉਹਨਾਂ ਨੂੰ 14 ਦਸੰਬਰ ਤੋਂ ਹੀ ਉਸ ਪੱਤੋਂ AI ਕੇਸਿਸ ਨੇ ਹਟਾ ਦਿੱਤਾ ਸੀ। ਬਿਲਕੁਲ ਠੀਕ, ਬਿਲਕੁਲ ਇੱਕ ਗੱਲ ਤੁਹਾਡੇ ਨਾਲ ਹੋਰ ਮੈਂ ਕਹਿ ਦੇਣਾ ਚਾਹਣਾ KPC ਜਾਣ ਕੇ ਹੁੰਦਾ ਜਿਹੜਾ ਤੁਸੀਂ ਕਿਹਾ ਕਿ ਰਾਸ਼ਟਰਵਾਦ ਵਾਲਾ ਸਵਾਲ ਤੇ ਖਾਲਿਸਤਾਨ ਵਾਲਾ ਸਵਾਲ, ਇਸ ਮੂਮੈਂਟ ਦੇ ਵਿੱਚ ਕੱਲ ਦੀ ਘਟਨਾ ਤੋਂ ਬਾਅਦ ਜਿਹੜਾ ਸਾਹਮਣੇ ਆਇਆ ਉਹ ਇਹ ਹੈ ਕਿ ਲੋਕਾਂ ਨੇ ਇਸ ਖਾਰਿਜ ਕਰਤਾ BJP ਦਾ ਜਾਂ ਮੀਡੀਆ ਗੋਦੀ ਮੀਡੀਆ ਦਾ ਏਜੰਡਾ ਕਿ ਖਾਲਿਸਤਾਨੀ ਸੀ। ਉਹਨਾਂ ਨੇ ਕਿਹਾ ਕੁਛ ਤਾਕਤਾਂ ਸੀ, ਕਿਸਾਨ ਅੰਦੋਲਨ ਜਿਹੜਾ ਹੈ ਉਹ ਮਾਲੀ ਸਾਹਿਬ ਦੀ ਪਰਿਭਾਸ਼ਾ ਅੱਡ ਹੈ, ਮੇਰੀ ਪਰਿਭਾਸ਼ਾ ਨਾਲ ਮੈਂ ਦੱਸ ਰਿਹਾ ਜਿਹੜੇ ਲੋਕਾਂ ਦਾ ਰਾਸ਼ਟਰਵਾਦ ਫੈਡਰਲਿਜ਼ਮ ਦੇ ਵਿੱਚ ਹੈ, ਵਿਭਿੰਨਤਾ ਦੇ ਵਿੱਚ ਹੈ, ਸਭ ਦਾ ਸਨਮਾਨ ਕਰਨਾ ਹੈ, ਬਹੁ ਭਾਸ਼ੀ ਹੈ, ਬਹੁ ਕਲਚਰ ਵਾਲਾ ਹੈ, ਤੇ ਸਾਂਝੇ ਜਿਹੜੇ ਖੇਤੀ ਦੇ ਸਵਾਲ ਨੇ ਉਹਨਾਂ ਦੀ ਸਾਂਝ ਵੀ ਹੈ, ਜਿਹੜਾ ਵਿਭਿੰਨਤਾ ਦੇ ਵਿੱਚ ਜਿਹੜੀ ਸਾਂਝ ਹੈ ਉਸ ਤਰ੍ਹਾਂ ਦੇ ਵਿਚਾਰ ਨੂੰ ਉਸ ਤਰ੍ਹਾਂ ਦੇ ਰਾਸ਼ਟਰਵਾਦ ਦੇ ਵਿਚਾਰ ਨੂੰ ਮੰਨਣ ਵਾਲੇ ਜਿਹੜੇ ਲੋਕ ਨੇ ਜਿਹੜੇ BJP ਦੇ ਰਾਸ਼ਟਰਵਾਦ ਨੂੰ ਵੀ ਖਾਰਿਜ ਕਰਦੇ ਨੇ ਤੇ ਜਿਸ ਤਰ੍ਹਾਂ ਦਾ ਰਾਸ਼ਟਰਵਾਦ ਸਿਰਜਣ ਦੀ ਦੀਪ ਸਿੱਧੂ ਵਰਗੇ ਕੋਸ਼ਿਸ਼ ਕਰਦੇ ਨੇ ਉਹਨੂੰ ਵੀ ਖਾਰਿਜ ਕਰਦੇ ਨੇ। ਉਹਨਾਂ ਦਾ ਇੱਕ ਹੈ ਉਹੀ ਰਹੇਗਾ, ਉਹੀ ਕਾਨੂੰਨਾਂ ਨੂੰ ਰੱਦ ਕਰਵਾਏਗਾ, MSP ਦੇ ਕਾਨੂੰਨ ਬਣਾਏਗਾ, ਅੰਦੋਲਨ ਜਿੱਤੇ। ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ ਗੁਜ਼ਾਰਾ ਤੁਹਾਡਾ, ਪ੍ਰੋਫੈਸਰ ਅਵਿਨਾਸ਼ ਤੁਹਾਡਾ ਵੀ ਬਹੁਤ ਧੰਨਵਾਦ, ਬਹੁਤ ਇੰਪੋਰਟੈਂਟ ਤੁਸੀਂ ਇਨਪੁੱਟ ਸਾਨੂੰ ਦਿੱਤੀਆਂ। ਮਾਲਵ ਸਿੰਘ ਮਾਲੀ ਤੁਹਾਡਾ ਵੀ ਬਹੁਤ ਧੰਨਵਾਦ, ਤੁਸੀਂ ਲੀਡ ਐਕਟਰ ਦੱਸਦੇ ਆ ਕਿਹੜੇ ਕਿਹੜੇ ਆ। ਗੁਜ਼ਾਰਾ ਸਾਹਿਬ ਨੇ ਕਿਹਾ ਕਿ ਸੰਯੁਕਤ ਕਿਸਾਨ ਮੋਰਚਾ ਅੱਜ ਦੀ ਤਰੀਕ ਵਿੱਚ ਇਕੱਠਾ ਹੈਗਾ। ਬਹੁਤ ਸ਼ੁਕਰੀਆ ਸਰਾਂ ਦਾ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਸ ਚਰਚਾ ਦੇ ਵਿੱਚ ਤੁਹਾਨੂੰ ਉਹ ਸਾਰੀਆਂ ਚੀਜ਼ਾਂ ਸਾਫ਼ ਹੋਈਆਂ ਹੋਣਗੀਆਂ ਜਿਹੜੀਆਂ ਸਾਫ਼ ਹੋਣੀਆਂ ਚਾਹੀਦੀਆਂ ਸੀ। ਇਸ ਵਕਤ ਕਿਸਾਨ ਜਥੇਬੰਦੀਆਂ ਦੇ ਜਿਹੜੇ ਨੁਮਾਇੰਦੇ ਆ ਉਹ ਕਹਿੰਦੇ ਸਾਡਾ ਹੌਂਸਲਾ ਡਿੱਗਿਆ ਨੀਗਾ। ਸਰਕਾਰ ਕਹਿੰਦੀ ਹੈ ਕਿ ਦੇਖ ਲਿਆ, ਅਸੀਂ ਤਾਂ ਪਹਿਲਾਂ ਹੀ ਕਹਿੰਦੇ ਸੀਗੇ। ਜਿਹੜੀ ਸਿਆਸਤ ਹੈ ਉਹ ਆਪਦੀਆਂ ਚਾਲਾਂ ਚੱਲਦੀ ਪਈ ਹੈ, ਪਰ ਇਹ ਸਭ ਦੇ ਵਿਚਾਲੇ ਕੌਣ ਕਿੰਨਾ ਪਾਸ ਆ ਕੌਣ ਕਿੰਨਾ ਫੇਲ ਆ ਤੁਸੀਂ ਦੇਖਣਾ। ਪਰ ਅਸੀਂ ਸਵਾਲ ਖੜਾ ਕੀਤਾ ਸੀ ਝੰਡਾ, ਏਜੰਡਾ ਅਤੇ ਪ੍ਰੋਪੇਗੰਡਾ। ਫੈਸਲਾ ਤੁਸੀਂ ਕਰਨਾ, ਝੰਡਾ ਕਿਹੜਾ, ਏਜੰਡਾ ਕਿਹੜਾ ਅਤੇ ਪ੍ਰੋਪੇਗੰਡੇ ਦੇ ਪਿੱਛੇ ਕੌਣ। ਬਹੁਤ ਧੰਨਵਾਦ।